जी दोस्तों, अस्सलाम वालेकुम। मैं थोड़ा अपना होस्ट नईम चिश्ती थोड़े नाल फेसबुक लाइव सेशन लैके एक दफा फिर हाजिर होया। ते अज साडे नाल मेहमान शख्सियत जड़े मौजूद ने, हिंदुस्तान की बहुत ही मशहूर शायरा ने, पंजाबी जुबान च लिखते ने और शायरी करते ने, वैसे कहानियां भी लिखते ने, ऑटोबायोग्राफीज बायोग्राफिकल एसेज भी लिखते ने, ट्रैवलॉग्स भी लिखते ने। ते उन्हां दी पंजाबी च पोठवारी जुबान की मिठास भी शामिल होंदी है और उन्हां दी गल तुसी सुनोगे तो उहदे च भी वो मिठास नजर आएगी। उन्हां दी एक किताब लोयो पारस 1988 शाया हुई, फिर उड कलावे आवा 2006 शाया हुई। वो अफसाना निगार भी ने कहानियां शॉर्ट स्टोरीज लिख दिया ने ते अपनी यादों नूं भी महफूज कर दिया ने। उन्हां दी जिहड़े ऑटोबायोग्राफिकल एसेज ते समझ लो, या जिहड़ी वो किताब उन्हां दे ऑटोबायोग्राफिकल एक्सपीरियंसिस ते मुश्तमिल है, उस किताब दा नाम है रूह दा अनुवाद। 1999 1999 शाया हुई सी, ते चिट चेता 2013 शाया हुई। इस तो अलावा एक सफरनामा उन्हां दा मोहाली टू मास्को 2009 च शाया होया। बच्चों लिए भी कहानियां लिखते हैं, ते मैं उन्हां दी एक वीडियो भी देख रहा सी एक स्कूल च, बच्चों नूं उन्होंने बहुत जबरदस्त तरीके नाल एंगेज किया होया सी और बच्चे बड़े खुश हो रहे सी। ते इस तो अलावा मैं उन्हां दी जिहड़ी वीडियोज बड़ियां मशहूर हुई सोशल मीडिया से भी, वो उन्हां दियां वंड दियां यादां ने। और उन्हां दी यादां च जाहिर है कि मुहब्बत अमन प्यार दी गल होंदी है और खुद भी वो मुहब्बत ते प्यार दे अलंबरदार ने, ते ह्यूमनिस्ट ने, ये सब तो वड्डा उन्हां दा तारुफ है। ते वो मुतहिदा हिंदुस्तान गुजर खान च पैदा हुई सन 1937 च, ते उन्होंने अज गल करने हैं। कन्हा सिंह जी, थोड़ा बहुत शुक्रिया तुसी मोहाली तो हिंदुस्तान तो साढ़े नाल जे, ते बहुत खुशी हुई है तुसी साढ़े नाल जी। उम्मीद है तुसी बिल्कुल ठीक ठाक होवोगे। हाँ जी, और मैनू भी बड़ी खुशी हो रही है। हाँ जी, कान्हा सिंह जी, थोड़ी किताबों के बारे भी कुछ थोड़े को पूछेंगे, लेकिन असं ज्यादा गल जी है ना जी, वो पार्टीशन ते वंड दे थोड़े जो एक्सपीरियंसिस ने उन्होंने बारे गल करेंगे। ते पहले ही मैं सवाल दसो। करना जी कि तुसी जदों वंड हुई है 47 च, तुहाडी उम्र उदों हाँ जी, तकरीबन 10 साल सी, ते वंड तो पहला ना जिहड़ा गुजर खान सी तुहाडा हाँ शहर जिथे हाँ तुसी जी, रहिंदे सी, वो किस तरह दा सी, तुहाडी यादां च शहर किस तरह दा? हाँ मेरी यादा जिस तरह है कि गुजर खान दे विच उस वक्त दा जिहड़ा गुजर खान सी, मुसलमानी महल्ले सन, कुछ खत्रियां दे महल्ले सन, किधरे किधरे मिक्स सन। जिस जिस महल्ले च मेरा जन्म होया है उहनू अजकल होस्टल लाइन कहिंदे ने शायद, है जी, पुराना महल्ला, वो मेरे दादके दा घर सी। उस एरिए च तां मैनू मुसलमानी घर घट नज़र आउंदे ने, पर जिहड़ा जिस एरिए च मेरा बचपन गुजरिया है, नवा महला उन्होंने कहें सन, जिदे जिदे च राजा सुहेल खान और घर है जी, राजियां दा, जी उत्थे साडे गुआंढ हिंदू मुस्लिम सब कट्ठे सन। ते सब तो चंग जिहड़ी गल याद रखने वाली है वह है कि गुजर खान दे विच एक भाई पुंछू साहब नी कोठी करके एक गुरद्वारा कहें सन, है जी, भाई पुंछू साहब कहते हैं कि 1857 तक किधरे महाराजा रणजीत सिंह की आर्मी च संस, है जी, फिर उन्होंने छड़ के ते वो एकदम रब वाले पासे लग गए, ते वो मशक पा के पाई हुई ते बोके नाल सब नू पानी पिलाते रहते सन, हिंदू सुख मुसलमान सब, है जी। वो भाई पुंछी साहब ने कोठी उन्होंने कहा सी मेरी कोई यादगार ना बनाना, है जी, ते वो जिले गुजर गए ने, तो वो जिस जगह ते वो कोठी च वजद करते सन राती, कहंदे ने सारी सारी रात वो रब दे नां दे उत्ते नचदे भी सन, ते है जी, ते वो उस जगह नूं कहंदे ने भाई पुंछू नी कोठी। ते भाई पुंछू साहब दी कोठी विच सिखणियां इंदवाणियां मुसलमानियां सारियां ही औरतां जांदियां सन। मेरी अखी देखिया होया है कि बुरके पाए ने काले, ते उत्थे पिछे सुटदियां ने, अंदर जांदियां ने, ते उहदे अंदर देसी घिओ दी 24 घंटे वो जोत जल्दी रहिंदी सी, ते उहदे विचों कजल अपनी अखां च पांदियां सन, इंज करके ना कजल पांदियां सन। ते उत्थे दरबार साहब कोई ऐसी कि नहीं, मैनूं नहीं याद, ये पता है भी उत्थे जे किसी दे घर नवां बच्चा जमया है या कोई नवीं ब्याही आई है, ते जिस तरह अजकल ते क्लबां च जांदियां ना, पर कोठी ते शाम दे वक्त सारियां सोहणे सोहणे कपड़े पा के दवाणियां मुसलमानियां सिखणियां सारियां दा सांझी जिहड़ी इबादत गाह सी वो भाई पुंछू साहब दी कोठी सी। ते मैं ये देखिया भी कोई फर्क नहीं सी, कदे नहीं सी लगा भी ये मुसलमान है, असी सिख, 24 घंटे उत्थे प्रसाद होना सी,
इस तरह ही स्कूल दे विच वी असीं इकट्ठियां पढ़ियां वा, ते मुमताज ते जानू ते सुरैया मेरियां सहेलियां, हुण ते मैनूं सुनेह आ गए ने कि सुरैया नूं उत्थे एजुकेशन आफिसर होई है रिटायर, ते बड़ी जल्दी मेरी मुलाकात होएगी उस नाल उत्थों दे थानेदार दी। हाँ सो साडा ते सीगा, इस करके मैं तां बिलकुल ना भुली अपने वतन के। ठीक ठीक ठीक। अच्छा इहदा मतलब है कि गुजर खान च मुसलमान सिख हिंदू बड़ा आपस च बड़ा प्यार सी, बड़ा प्यार मुहब्बत नाल रहिंदे सी उत्थे, मतलब सारे धर्म दे जिहड़े परिवार उत्थे रहिंदे सी। बिल्कुल, तुसीं देखो साडी कोठी जिहड़ा ना जी टी रोड दे जिहड़ा सामने पास है ना, ओह नवां उसनूं कहिंदे सन बर्फखाना सी, उधर शहर सी ना, हुण तां ओही पासा आबाद हो गया ना, उधर साडी अठ कनाल दी कोठी बणदी पई सी, ते इब्राहिम सी साडा ਕੀ ਕਹਿੰਦੇ ਉਹ ਇਮਾਰਤ ਸਾਜ ਜਿਹੜਾ ਆਰਕੀਟੈਕਟ ਸੀ, ਨਕਸ਼ਾ ਪਾਸ ਕੀਤਾ ਇਬਰਾਹਿਮ, ਤੇ ਮੈਨੂੰ ਅੱਜ ਤੱਕ ਇਬਰਾਹਿਮ ਚਾਚਾ ਚਾਚਾ ਦਾ ਸ਼ਿਮਲੇ ਵਾਲੀ ਉਹਨਾਂ ਦੀ ਸ਼ਕਲ ਮੈਨੂੰ ਯਾਦ ਹੈ, ਜਿਸ ਤਰ੍ਹਾਂ ਘਰ ਆਉਂਦੇ ਸਨ ਨਕਸ਼ੇ ਪਾਸ ਹੋ ਰਹੇ ਸਨ, ਸਾਡੇ ਘਰ ਫਰਨੀਚਰ ਸਾਰਾ ਉਹਦਾ ਕਾਟ ਸ਼ਾਟ ਕੰਮ ਹੁੰਦਾ ਸੀ ਲੱਕੜ ਨਾਲ, ਤੇ ਹੁਣ ਅਸਾਂ ਤੇ ਇਹੀ ਕੁਝ ਤੱਕਿਆ ਹੋਇਆ ਸੀ, ਕਿਸ ਤਰ੍ਹਾਂ ਸੋਚੀਏ ਵੀ ਕੁਝ ਵਕਤ ਲੱਗਣਾ ਹੀ ਨਹੀਂ ਸੀ ਨਾ, ਬਿਲਕੁਲ ਪਰਿਵਾਰ, ਮਤਲਬ ਕੋਈ ਆਪਸ ਵਿੱਚ ਕੰਫਲਿਕਟ ਨਹੀਂ ਸੀ, ਕੋਈ ਨਫ਼ਰਤ ਨਹੀਂ ਸੀ, ਪਿਆਰ ਪਿਆਰ ਨਾਲ ਰਹਿੰਦੇ ਸੀ ਸਾਰੇ। ਅੱਛਾ ਕਾਨਾ ਸਿੰਘ ਜੀ, ਤੁਹਾਡੇ ਜਿਵੇਂ ਤੁਸੀਂ ਆਪਣੇ ਕੁਝ ਸਹੇਲੀਆਂ ਦਾ ਨਾਮ ਵੀ ਦੱਸੇ ਨੇ ਜਿਹੜੇ ਸਕੂਲ ਚ ਪੜ੍ਹਦੀਆਂ ਸਨ ਤੁਹਾਡੇ ਨਾਲ, ਤੁਹਾਨੂੰ ਕੁਝ ਆਪਣੇ ਪੜੋਸ ਚ ਕੁਝ ਲੋਕਾਂ ਦਾ ਨਾਮ ਯਾਦ ਨੇ ਮੁਸਲਮਾਨਾਂ ਦੇ, ਖਾਸ ਤੌਰ ਤੇ ਜਿਹੜੇ ਉੱਥੇ ਗੁਜਰ ਖਾਂ ਹੀ ਰਹਿ ਗਏ ਜੋ ਉੱਥੇ ਰਹਿੰਦੇ ਨੇ? ਦੇਖੋ ਸਵਾਏ ਰਾਜਿਆਂ ਦੇ, ਤੇ ਰਾਜਿਆਂ ਦੇ ਤੇ ਮੈਂ ਸ਼ਾਇਦ ਤੁਸੀਂ ਸੁਣ ਲਿਆ ਹੋਏਗਾ ਕਿ ਵੀ ਮੈਂ 3-3.5 ਸਾਲ ਨਹੀਂ ਬੱਚੀ ਸਾਂ, ਤੁਸੀਂ ਉਹ ਗੱਲ ਸੁਣੀ ਹੈ ਸਾਰੀ ਕਿ ਮੈਂ ਬਿਲਕੁਲ ਸੁਣਾ ਦਿਓ, ਦੁਬਾਰਾ ਸੁਣਾ ਦਿਓ। ਉਹ ਹੈ ਕਿ ਰਾਜਿਆਂ ਦੀ ਰਹਿੰਦੀ ਸੀ, ਉਹ ਰਾਜਾ ਸਾਹਿਬ ਉਹ ਹੋਣੇ ਨੇ 18-20 ਸਾਲ ਦਾ ਜਵਾਨ ਬੰਦਾ ਹੋਣਾ, ਉਹ ਘੋੜੇ ਉੱਪਰ ਆਉਂਦੇ ਸਨ, ਮੈਨੂੰ ਘੋੜੇ ਘੋੜੀਆਂ ਤੇ ਪਤਾ ਨਹੀਂ ਸੀ, ਮੇਰੀਆਂ ਭੈਣਾਂ ਦੇ ਵਿਆਹ ਹੋ ਰਹੇ ਸਨ, ਤੇ ਉਹ 3.5 ਸਾਲ ਦੀ ਮੈਂ ਸਾਂ, ਤੇ ਉਹਨਾਂ ਦੇ ਦਾਜ ਬਣਦੇ ਸਨ ਘਰ ਵਿੱਚ ਹੀ, ਬੈਠੇ ਸਨ ਦਰਜੀ ਸਿਲਮੇ ਸਤਾਰੇ ਵਾਲੇ, ਮੇਰੇ ਵੀ ਫਰਾਕ ਬਣਦੇ ਪਏ ਸਨ, ਜੇ ਕੱਪੜਾ ਬਚਦਾ ਸੀ ਤੇ ਮੇਰਾ ਫਰਾਕ ਤੇ ਰਿਬਨ ਬਣ ਜਾਂਦਾ ਸੀ, ਤੇ ਮੈਂ ਸੋਚਾਂ ਮੇਰਾ ਵੀ ਵਿਆਹ ਹੋਣਾ, ਹਾਂਜੀ ਉਹਨਾਂ ਦੇ ਤੇ ਵਿਆਹ ਹੋ ਗਏ ਦੋਵਾਂ ਦੇ ਇੱਕੋ ਦਿਨ ਇਕੱਠੇ, ਤੇ ਮੈਂ ਉੱਥੇ ਬਹਿ ਜਾਂਦੀ ਸਾਂ ਜਿਹੜੇ ਉਹ ਘੋੜੇ ਤੋਂ ਉੱਪਰ ਉਹ ਰਾਜਾ ਜੀ ਆਉਂਦੇ ਸਨ ਨਾ, ਤੇ ਮੈਂ ਘੰਟਿਆਂ ਵਧੀ ਬੈਠੀ ਰਹਿੰਦੀ ਸਨ, ਹੁਣ ਉਹ ਆਉਣਗੇ, ਤੇ ਉਹ ਫਿਰ ਮੈਨੂੰ ਕੋਈ ਪੁੱਛਣ ਕਹਿਣਾ ਕਿਉਂ ਬੈਠੀ ਹੈ, ਹਾਂਜੀ ਮੈਂ ਕਹਿੰਦੀ ਸੀ ਮੇਰਾ ਮਹਾਰਾਜ ਆਉਣ ਵਾਲਾ ਨਾ, ਉਹ ਆਸੀ ਤੇ ਮੈਨੂੰ ਘੋੜੇ ਤੇ ਚਾੜ ਕੇ ਲੈ ਜਾਸੀ, ਘੋੜੀ ਤੇ ਚਾੜ ਕੇ ਲੈ ਜਾਸੀ, ਉਹ ਇਹ ਗੱਲ ਮੈਂ ਕਿਤੇ ਲਿਖ ਬੈਠੀ ਹਾਂ, ਤੇ ਯੂਟਿਊਬ ਤੇ ਇਹ ਗੱਲ ਜਿਹੜੀ ਹੈ ਇਹ ਮੇਰੀ ਕਿਤਾਬਾਂ ਵਿੱਚ ਤੇ ਹੈ ਹੀ ਹੈ ਸਾਰਾ ਕੁਝ, ਉਹ ਯੂਟਿਊਬ ਤੇ ਮੇਰਾ 1947 ਮੇਰੇ ਲਕੀਰਾਂ ਇੰਟਰਵਿਊ ਦੇ ਵਿੱਚ ਉਹ ਗੱਲ ਉੱਥੇ ਪਹੁੰਚ ਗਈ ਹੈ, ਤੇ ਫਿਰ ਕੋਈ 6-7 ਮਹੀਨੇ ਪਹਿਲਾਂ ਸੁਹੇਲ ਖਾਨ ਉਹਨਾਂ ਦੇ ਪੋਤਰੇ ਤੱਕ ਵੀ ਪਹੁੰਚ ਗਈ ਹੈ, ਤੇ ਸੁਹੇਲ ਦਾ ਮੈਨੂੰ ਫੋਨ ਆਇਆ ਕਿ ਵੀ ਮੈਂ ਉਹਨਾਂ ਦਾ ਪੋਤਰਾ ਵਾਂ, ਤੇ ਉਹ ਪਿਛਲੇ ਸਾਲ ਹੀ ਫੋਤ ਹੋਏ ਨੇ, ਫਿਰ ਸੁਹੇਲ ਨੇ ਉਹਨਾਂ ਦੀਆਂ ਮੈਨੂੰ ਫੋਟੋ ਭੇਜੀਆਂ ਨੇ ਘੋੜੇ ਦੀਆਂ, ਹੁਣ ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਘੋੜੇ ਦਾ ਬੁੱਤ ਵੀ ਬਣਾ ਦਿੱਤਾ ਵੇ, ਗੁਜਰ ਖਾਨ ਚੌਕ ਦੇ ਵਿੱਚ ਉਸ ਘੋੜੇ ਦਾ ਉਹਨਾਂ ਨੇ ਬੁੱਤ ਬਣਾ ਦਿੱਤਾ, ਹਾਂਜੀ ਅੱਛਾ ਸਟੈਚੂ ਬਣਾ ਕੇ ਤਾਂ ਉਹਨਾਂ ਨੇ ਲਾ ਦਿੱਤਾ ਚੌਕ, ਹਾਂ ਔਰ ਕਹਿੰਦੇ ਨੇ ਅਸੀਂ ਕਹਿੰਦੇ ਹਾਂ ਕਿ ਗੁਜਰ ਖਾਨ ਦੀ ਧੀ ਹੈ ਕਾਨਾ, ਹੈ ਇਸ ਘੋੜੇ ਦੀ, ਹਾਂ ਬਿਲਕੁਲ ਮੈਂ ਕਿੰਜ ਗੁਜਰ ਖਾਨ ਭੁੱਲਾਂ, ਐਡੀ ਮੁਹੱਬਤ ਮਿਲੀ ਹੈ ਮੈਨੂੰ ਗੁਜਰ ਖਾਨ ਦੀ। ਜੀ ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਜ਼ਾਹਿਰ ਹੈ ਕਿ ਜਿੱਥੇ ਬੰਦਾ ਜਿੱਥੇ ਜੰਮ ਪਲ ਹੋਏ, ਜਿੱਥੇ ਬਚਪਨ ਗੁਜ਼ਰਿਆ ਹੋਏ, ਜਿੱਥੇ ਬਹੁਤ ਸੁੱਖ ਦੇਖੇ ਹੋਣ, ਜਿੱਥੇ ਦੋਸਤ ਸਹੇਲੀਆਂ ਰਹਿੰਦੀਆਂ ਹੋਣ, ਜਿੱਥੇ ਮਤਲਬ ਇਤਨਾ ਅੱਛਾ ਵਕਤ ਗੁਜ਼ਰਿਆ ਹੋਏ, ਉਹ ਭੁੱਲ ਨਹੀਂ ਸਕਦਾ। ਅੱਛਾ ਕਾਨਾ ਸਿੰਘ ਜੀ, ਤੁਸੀਂ ਮਤਲਬ ਉਦੋਂ ਛੋਟੀ ਉਮਰ ਦੇ ਬੱਚੀ ਸਨ, 10 ਸਾਲ ਤੁਹਾਡੀ ਉਮਰ ਸੀ, ਤੇ ਉਹ ਤੁਸੀਂ ਉਸ ਟਾਈਮ ਕੀ ਖੇਡਾਂ ਕੀ ਖੇਡਦੇ ਸੀ ਤੁਸੀਂ ਆਪਣੀ ਸਹੇਲੀਆਂ ਨਾਲ ਮਿਲ ਕੇ, ਆਪਣੇ ਮਹੱਲੇ ਚ, ਆਪਣੇ ਘਰ ਚ, ਆਸੇ ਪਾਸੇ ਦੀ ਕੁੜੀਆਂ ਨਾਲ ਮਿਲ ਕੇ? ਹਾਂ ਉਹ ਜਿਹੜਾ ਜਿਸ ਘਰ 'ਚ ਅਸੀਂ ਰਹਿੰਦੇ ਸਨ ਨਾ, ਉਹ ਰਾਜਿਆਂ ਦੀ ਗਲੀ ਦੇ ਪਿੱਛੇ ਤਾਰਾ ਸਿੰਘ ਦੀ ਗਲੀ ਸੀ, ਹਾਂਜੀ ਇਹ ਰਾਜਿਆਂ ਦੀ ਗਲੀ ਸੀ, ਤੇ ਉਹ ਤਾਰਾ ਸਿੰਘ ਦੀ ਗਲੀ ਸੀ, ਉੱਥੇ ਮੁਸਲਮਾਨੀਆਂ ਵੀ ਗੁਆਂਢ ਸਨ ਸਾਡੇ, ਹਾਂਜੀ ਅਸੀਂ ਚੀਂਜੋ ਖੇਡਦੇ ਸਾਂ, ਚੀਂਜੋ ਪਾ ਕੇ ਨਾ ਚਾਕ ਨਾਲ ਲਕੀਰਾਂ, ਤੇ ਚੀਂਜੋ ਆਖਦੇ ਸਾਂ, ਇੱਧਰ ਉਸਕੀ ਸਟਾਪੂ ਆਖਦੇ ਨੇ ਸ਼ਾਇਦ, ਇੱਧਰ ਸਟਾਪੂ ਕਹਿੰਦੇ ਨੇ, ਅਸੀਂ ਚੀਂਜੋ ਕਹਿੰਦੇ ਸਾਂ, ਚੀਂਜੋ ਖੇਡਦੇ ਸਾਂ, ਗੀਟੇ ਖੇਡਦੇ ਸਾਂ, ਹੋਰ ਤੇ ਹੋਰ ਇੱਥੋਂ ਤੱਕਣ ਕਿ ਮੇਰੀ ਮਾਸੀ ਨੇ ਮੈਨੂੰ ਚਾਂਦੀ ਦੇ ਗੀਟੇ ਲਿਆ ਕੇ ਦਿੱਤੇ ਸਨ, ਗੀਟੇ ਚਾਂਦੀ ਦੇ ਗੀਟੇ, ਹਾਂਜੀ ਹਾਂ ਇਹ ਖੇਡਾਂ ਖੇਡਦੇ ਸਾਂ, ਅੱਡੀ ਟੱਪਾ ਖੇਡਣੇ ਸਾਂ,
अड्डी टप्पा रस्सी रस्सी खेडने सा, हाँ दो रस्सी कुड़ियां रस्सी रस्सी टपदे सी। पकड़ना, हाँ नहीं दो रस्सी हाँ पकड़ लैनिया ने ते विच खेडने सा। हाँ अज मैं सोचनी है, मैं कदी सोच ही नहीं सकती कि मैं खेड़ लवां, पर खेड़ खेड़ के वड्डे हाँ हो गए हाँ अस। हाँ हाँ ये खेडां सी हाँ साड़ियां, सही सही ये साड़ियां जी खेडां जी सा। ठीक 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 अच्छा कनक सिंह जी तुसी अपने परिवार के बारे भी कुछ दसो जेडे लोग तुहानू इत्थे सुनणगे उन्हां अच्छा लगेगा हो सकदा है कि उस दौर दे बुजुर्ग भी लोग होण जेडे हाँ मतलब जी याद करदे होणगे तुहाडे परिवार नू बहुत ज्यादा अपने परिवार विच हाँ दसो तुहाडे परिवार विच केड़े केड़े तुहाडे मतलब चाचे ताए या मतलब जेडे घर दे लोग सन ओह केड़े केड़े लोग सन उहनां दे नाम की सन। दसनी हाँ, मेरी जेड़ी दादी है ना, मेरे दादी दे तीन पुत्र सन, है जी। एक मेरे जी फादर, जी जी उन्हां दा पेट्रोल पंप सी मंदरे बर्मा शैल पेट्रोल पंप, है जी। वो उसका नाम है पाक शैल। मैं पेट्रोल पंप तक के आई हूँ, उतो मिट्टी लेके आई हूँ। मैं उत्थे अच्छा खेडदी अच्छा सा, अपने अच्छा पापा जी नाल जांदी सा ना, ते उत्थे मैं खेडदी हाँ सा हाँ मंदरे। वो पेट्रोल पंप हुण हाँ भी हाँ है, उसे तरह ही है, बिल्कुल उसे तरह ही है। ते दूजे मेरे चाचा जी सन, वो लूण ने व्यापारी सन, खेवड़े दा लूण दा साडा, अच्छा असी समुंदरी लूण ते इधर आके देखे ना, उधर ते पहाड़ी लूण हाँ सी हाँ साडा है। ते ओ पहाड़ी मेरे लोन्स हाँ मेरे मेरे चाचा जी दा होलसेलर सन करतार सिंह है, गुरदित सिंह मेरे फादर, वो कांग्रेसी सन ते पॉलिटिकल माइंड सी, उन्हां नू लीडर उन्हां दी अल पई हुई सी। मेरे फादर नू लीडर साहब कहंदे सन सारे, लीडर। ते चाचा जी अच्छा करतार अच्छा सिंह, हाँ करतार सिंह है, वो उन्हों सारे, मैं नहीं पता क्यों, पर सारे उन्हों बादशाह कहंदे सन। शाही शाही सी अच्छा उन्हां दा, वो सलवार पांदे सन, मेरा मेरे पापा जी पजामा पाने सन। ते जेड़ा मेरा तीजा चाचा वे, वो उस टाइम विच ग्रेजुएट सीगा, ते वो पढ़ांदा सीगा, ते ओनू उस चाचा जी नू मास्टर कहंदे सन। सो मेरे चाची दे तीन पुत्र दे, तीनों वक्री वक्री, एक लीडर, दूजा दुनियादार पातशाह, ते तीजा मास्टर, अच्छा ए सी मेरे चाची दा। अच्छा हाँ ठीक ते ठीक जे मैं नानकिया नी गल करा, नानकिया नी गल जी करा, ते हाँ नाना जी ना शाह नदर दा पुल रावलपिंडी, उथे उन्हां दा बड़ा वड्डा टॉल सी, लकड़ी दे दरिया जेल में चुंग गेलियां आनियां सन, उन्हां गेलियां पर मैं खेड नहीं रही हूँ, मैंने याद है सारा, है जी। लकड़ी दा टाल सी, कोले ते लकड़ी, ते वो रावलपिंडी सन, शाह नदर दा पुल। जी ते मासी मामे जड़े सन करतारपुरे मल्ले रहने सन, है जी। ठीक ते चिट्टियां हटियां, ते एक मेरी हाँ माँ दे मामे, वो कंपनी बाग जड़ा है ना, जिथे भुट्टो मरी है, बेनजीर भुट्टो, बेनजीर भुट्टो जी जी हाँ उसनू उदो कंपनी बाग कहंदे सन। मैं उत्थे भी खेडी हाँ बचपन दे विच, लुकाठां अच्छा दे अच्छा लुकाट तोड़दी रही हाँ। तो ए पिंडी भी मैंने हाँ हाँ सारा एरिया याद है जी। सही सही हाँ पर गल ये हुई है कि ठीक जिले जिले अप्रैल विच ही रोले पैन लग पे सन ना, टेंशन टेंशन वध गई जी सी। जी ते मेरे नाना जी हाँ ना इतने बीमार हो गए कि डेथ बेड ते सन मेरे नाना जी, है जी। ते वो फिर जिसले वो, क्योंकि वो शाह नदर दा पुल जड़ा, वो सारा इस्लामी मोहम्मडन एरिया सी, करतारपुरा मेला मले विच सिख आबादी सी, मासियां दे। नाना जी जी नू उधर लै गए, ते कहंदे ने कि नाना जी उत्थे वो फौत हो गए, मर गए। जिले नाना जी गुजर गए, तो उन्होंने घर दे विच ही उन्हां दी लाश नू जलाया गया, शमशान भूमि ते नहीं लैके जा सके मेरे नाना जी अच्छा दी अच्छा डेड फसाद बॉडी आदि नू। वजह तो हाँ हाँ घर जी दे विच जलाया गया। इस करके फिर मेरे मामे जड़े सन ना, उन्होंने फैसला किया भी उतों इधर आया जावे, वो पटियाले, है जी। ते मेरे जड़े फादर सन, वो कहंदे सन, दादी कहंदी सी, राज बदलते ही आए ने, कभी प्रजा भी बदली, है जी। ते मेरे फादर भी राजी नहीं सन आने वास्ते, पर मेरी माँ अपने बच्चों का ख्याल सी ना, ते माँ ने फिर सानू दो भैणा ते दो भरा, दो निक्के भरा, बहुत छोटे सन, 5 साल 3 साल, वो ते नहीं मेरी माँ भेज सकती सी, सानू उन्हें मामियां दे नाल पटियाले भेज दिता। अच्छा ते पटियाले फिर उत्थे दुख निवारण कैंप दे उपर, पटियाले विच कैंप लगा सी, सारे जड़े आ रहे सन उधरों, ते राजे वालों उन्हां दे खान पैन रहन दा इंतजाम सी, टेंट लगे हुए सन। उत्थों पटियाले असी आ गए भैणा भरा। ते एक मेरे वीर जी लाहौर मुगल सराय इंजीनियरिंग करते पे सन,
ਅੱਛਾ ਜੀ, ਦਾ ਉਹਨਾਂ ਦਾ ਕੀ ਨਾਮ ਸੀ? ਸੁਰਜੀਤ ਸਿੰਘ ਪਸੀਨ, ਉਹ ਸਾਰੇ ਜੀ ਪੰਜਾਬ ਜੀ ਦੇ ਵਿੱਚ ਇਤਨਾ ਲਾਇਕ ਬੰਦਾ ਸੀ ਕਿ ਦੌੜਾਂ ਵਿੱਚ ਉਹ ਸਾਰੇ ਪੰਜਾਬ ਵਿੱਚੋਂ ਫਸਟ, ਪੜ੍ਹਾਈ ਵਿੱਚ ਫਸਟ, ਉਹ ਤੇ ਬਾਅਦ ਵਿੱਚ ਅਮਰੀਕਾ 'ਚ ਮਾਸਟਰ ਆਫ ਇੰਜੀਨੀਅਰਿੰਗ ਕੀਤੀ ਉਹਨਾਂ ਨੇ ਤੇ ਅੱਛਾ ਉਦੋਂ ਅੱਛਾ ਸਹੀ। ਉਹ ਉੱਥੇ ਮੁਗਲ ਸਰਾਏ ਕਾਲਜ ਵਿੱਚ ਪੜ੍ਹ ਰਹੇ ਸਨ ਇੰਜੀਨੀਅਰਿੰਗ ਦੇ ਵਿੱਚ ਲਾਹੌਰ। ਫਿਰ ਉਹ ਵੀ ਆ ਗਏ ਫਰੀਦਕੋਟ, ਤੇ ਫਿਰ ਉਹ ਸਾਨੂੰ ਬੱਚਿਆਂ ਨੂੰ ਪਟਿਆਲਿਓਂ ਫਰੀਦਕੋਟ ਲੈ ਆਏ। ਫਿਰ ਅਸੀਂ ਸਾਰੇ 5-6 ਮਹੀਨੇ ਫਰੀਦਕੋਟ ਰਹੇ ਹਾਂ। ਤੇ ਮੇਰੀ ਮਾਂ ਅੱਛਾ ਜਿਹੜੀ ਹੈ ਨਾ, ਜਦੋਂ ਫੈਮਿਲੀ ਅਸੀਂ ਇੱਥੇ ਇਕੱਠੇ ਹੋ ਗਏ ਨਾ ਸਾਰੇ, ਤੇ ਮੇਰੀ ਮਾਂ ਵਾਪਸ ਜੀ ਚਲੀ ਗਈ ਮੇਰੇ ਮੇਰੇ ਫਾਦਰ ਨੂੰ ਲੈਣ ਵਾਸਤੇ, ਪਾਪਾ ਜੀ ਨੂੰ, ਇਹਨਾਂ ਗੱਡੀਆਂ 'ਚ ਘਬਰਾ ਇਹਨਾਂ ਹਾਲਤਾਂ ਵਿੱਚ। ਤੇ ਉੱਥੇ ਜਾ ਕੇ ਮੇਰੀ ਜੀ ਮਾਂ ਨੇ ਕਿਹਾ, ਨਾਲ ਜੁਲਨੇ ਹੋ ਤੇ ਜਾਸਾਂ, ਨਹੀਂ ਤੇ ਟੱਬਰ ਤੁਸਾਂ ਨਾ ਉੱਥੇ ਹੀ ਮਰੇ ਸੜੇ, ਮੈਂ ਵੀ ਇੱਥੇ ਹੀ ਹਾਂ। ਹਾਂ ਸਮਝ ਗਏ ਮੇਰੀ ਗੱਲ? ਜੀ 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 ਬਿਲਕੁਲ। ਹੈਂ, ਮੇਰੀ ਮਾਂ ਨੇ ਕਿਹਾ ਫਿਰ ਮੈਂ ਵੀ ਇੱਥੇ ਹੀ ਹਾਂ। ਫਿਰ ਹਾਂ ਮੇਰੇ ਮੇਰੇ ਠੀਕ। ਪਾਪਾ ਜੀ ਨੇ ਚਾਬੀਆਂ ਗੁਆਂਢੀਆਂ ਨੂੰ ਦਿੱਤੀਆਂ ਤੇ ਫਿਰ ਉਹ ਮੇਰੀ ਮਾਂ ਨਾਲ ਆ ਗਏ। ਪਰ ਇਸ ਤੋਂ ਪਹਿਲਾਂ ਇੱਕ ਵਾਰੀ ਰੋਲਿਆਂ ਦੇ ਵਿੱਚ ਜਦੋਂ ਸਾਰੇ ਮੰਦਰੇ ਦੇ ਲੋਕ ਸਾਡੇ ਘਰ ਆ ਗਏ ਨਾ, ਗੁਜਰ ਖਾਨ ਮੰਦਰੇ ਕਾਫੀ ਹੋਈਆਂ ਨੇ, ਐਸਾ ਮਤਲਬ ਸਾਡਾ ਲੋਕਾਂ ਨੇ ਤੋਂ ਮਾਰਿਆ, ਹਾਂ, ਵਾਰਦਾਤਾਂ। ਤੇ ਜੀ ਆ ਜੀ ਗਏ ਤੇ ਕਈ ਲੋਕੀ ਸਾਡੇ ਘਰ 'ਚ ਆ ਗਏ। ਤੇ ਜਦੋਂ ਥੋੜਾ ਜਿਹਾ ਅਮਨ ਹੋਇਆ ਤੇ ਮੇਰੇ ਪਾਪਾ ਜੀ ਗਏ ਵਾਪਸ। ਤੇ ਹੁਣ ਇਹ ਗੱਲ ਸੁਣਨ ਵਾਲੀ ਹੈ, ਤੇ ਉਹ ਜੀ ਗੁਆਂਢੀਆਂ ਜੀ ਨੇ ਕਿਹਾ ਕਿ ਲੀਡਰਾਂ ਇਹ ਪਈਆਂ ਨੀ ਇਹ ਲੈ ਚਾਬੀਆਂ ਆਪਣੇ ਪੈਟਰੋਲ ਪੰਪ ਦੀਆਂ, ਜਿਹੜੇ ਆਏ ਸਨ ਜਿਨ੍ਹਾਂ ਮੰਦਰਾ ਸਾੜਿਆ ਵੇ ਉਹਨਾਂ ਨੇ ਸਾਡੀ ਪੇਸ਼ੀ ਗਈ। ਉਹਨਾਂ ਨੇ 70 ਕਨਸਤਰ ਉਹਨਾਂ ਨੇ ਇਹਦੇ ਵਿੱਚੋਂ ਕੱਢੇ ਨੇ। ਪਰ ਅਸਾਂ ਆਖਿਆ ਪੈਸੇ ਪਹਿਲਾਂ ਅੰਦਰ ਰੱਖੋ, ਤੇ ਗਲੇ ਵਿੱਚ ਹਾਂ ਪੈਸੇ ਪਵਾ ਲੈਣ। ਅਸਾਂ ਇਹ ਗੱਲ ਛੋਟੀ ਜਿਹੀ ਨਹੀਂ ਹੈ ਕਿ ਮੰਦਰਾ ਨਹੀਂ ਬਿਲਕੁਲ। ਹਾਏ ਲੀਡਰਾ, ਮੰਦਰਾ ਤੇਰੇ ਪੈਟਰੋਲ ਨਾਲ ਸੜਿਆ ਹੈ, ਪਰ ਪੈਸੇ ਅਸਾਂ ਪਵਾ ਲਏ ਨੇ, ਸਾਡੀ ਪੈਸੇ ਪੇਸ਼ ਨਹੀਂ ਗਈ। ਹਾਂ ਪੈਸੇ ਰਖਾ ਦੇ। ਹਾਂ, ਤੇ ਸਾਡੀ ਪੇਸ਼ ਨਹੀਂ ਆ ਗਈ। ਹੁਣ ਦੱਸੋ ਮੇਰੇ ਪਿਓ ਨਾਲ ਕਿੰਨੀ ਮੁਹੱਬਤ ਹੋਏਗੀ ਉਹਨਾਂ ਲੋਕਾਂ ਦੀ। ਹਾਂ ਕਿੰਨੀ ਮੁਹੱਬਤ ਹੋਏਗੀ। ਬਿਲਕੁਲ ਬਿਲਕੁਲ ਸਹੀ, ਅਸੀਂ ਸਿੱਖ ਸਾਂ, ਬਿਲਕੁਲ ਉਹ ਸਹੀ। ਵੀ ਤੇ ਮੁਸਲਮਾਨ ਸਨ ਨਾ, ਹਾਂ ਅਸੀਂ ਕਿਵੇਂ ਕਿਸ ਤਰ੍ਹਾਂ ਆਖੀਏ ਕਿ ਸਾਰੇ ਗਲਤ ਸਨ? ਸਾਰੇ ਗਲਤ ਨਹੀਂ ਸਨ, ਇਹ ਤੇ ਇੱਕ ਜਨੂਨ ਪੈਦਾ ਕੀਤਾ ਗਿਆ ਤੇ ਹੋ ਗਈ ਆ। ਜੀ ਜੀ ਹਾਂ, ਅੱਛਾ ਕਾਨਾ ਸਿੰਘ ਜੀ, ਮਤਲਬ ਉੱਥੇ ਹਿੰਦੂ ਮੁਸਲਮਾਨ ਸਿੱਖਾਂ ਦੇ ਇਤਨੀ ਪਿਆਰ ਮੁਹੱਬਤ ਹੈ ਜਿਵੇਂ ਤੁਸੀਂ ਦੱਸ ਰਹੇ ਹੋ, ਕਿ ਉੱਥੋਂ ਦੇ ਮੁਸਲਮਾਨਾਂ ਨੇ ਤੁਹਾਡੇ ਪੈਟਰੋਲ ਪੰਪ ਦੀ ਵੀ ਇੰਨੀ ਹਿਫਾਜ਼ਤ ਕੀਤੀ, ਪੈਸੇ ਵੀ ਲੈ, ਫਿਰ ਉਹਨਾਂ ਦਾ ਮਤਲਬ ਉਹਨਾਂ ਨਾਲ ਇਤਨੀ ਮੁਹੱਬਤ ਮੁਹੱਬਤ ਹੈ ਸੀ ਉਹਨਾਂ ਦੀ। ਤੇ ਇੱਕ ਤੁਸੀਂ ਹੋਰ ਵੀ ਵਾਕਿਆ ਸੁਣਾਉਂਦੇ ਹੁੰਦੇ ਜੀ, ਜਿਹੜਾ ਉੱਥੋਂ ਦਾ ਮਤਲਬ ਪੁਲਿਸ ਆਫਿਸਰ ਸੀ ਸ਼ਾਇਦ ਕੋਈ ਮੁਸਲਮਾਨ, ਜਿਹਨੇ ਜੀ ਜੀ ਉਹਨਾਂ ਨੇ ਕਿਸ ਤਰ੍ਹਾਂ ਬਚਾਇਆ ਮਤਲਬ ਬਾਕੀ ਜੀ। ਇਤਿਹਾਸਕ ਸੱਚ ਹੈ, ਹਿਸਟੋਰੀਕਲ ਫੈਕਟ ਹੈ ਕਿ ਉਹ ਨਾਂ ਉਹਨਾਂ ਦਾ ਮੈਨੂੰ ਨਹੀਂ ਯਾਦ ਰਹਿੰਦਾ, ਪਤਾ ਨਹੀਂ ਬਦੁਲ ਕਿਉਂ ਕੁਝ ਕੀ ਨਾਂ ਸੀ, ਪਰ ਉਹਨਾਂ ਦੀ ਜਿਹੜੀ ਧੀ ਸੀ ਸੁਰੈਯਾ, ਉਹ ਮੇਰੀ ਜਮਾਤਣ ਸੀ, ਹੈ ਨਾ, ਇਕੱਠੀਆਂ ਪੜ੍ਹਨੀਆਂ ਸਾਂ ਤੇ ਮੈਂ ਵੀ ਲਾਇਕ ਸਾਂ ਪੜ੍ਹਾਈ 'ਚ, ਉਹ ਵੀ ਚੰਗੀ ਲਾਇਕ ਸੀ, ਹੈ ਜੀ। ਤੇ ਇਸ ਕਰਕੇ ਮੈਂ ਭੁੱਲ ਨਾ ਸਕਣੀ ਵੀ ਉਹ ਥਾਣੇਦਾਰ ਦੀ ਧੀ ਸੀ, ਠੀਕ ਹੈ। ਤੇ ਜਿਲ੍ਹੇ ਮੈਂ ਜ਼ਿਕਰ ਕੀਤਾ ਇਹ ਜਿਹੜੀ ਮੈਂ ਉਹਨਾਂ ਦਿਨਾਂ ਵਿੱਚ, ਕਿਉਂਕਿ ਮੈਨੂੰ ਇਹ ਵੀ ਯਾਦ ਹੈ ਕਿ ਜਿਲ੍ਹੇ ਮੁਗਲ ਸਰਾਏ ਤੋਂ ਮੇਰੇ ਵੀਰ ਜੀ ਇਹ ਕਰਫਿਊ ਸ਼ਰਫੂ ਲੱਗੇ ਸਨ ਤੇ ਉਹ ਆਏ ਨਾ ਗੁਜਰ ਖਾਨ, ਤੇ ਉਹ ਥਾਣੇਦਾਰ ਦਾ ਮੇਰੇ ਪਾਪਾ ਜੀ ਨਾਲ ਬਹੁਤ ਪਿਆਰ ਮੁਹੱਬਤ ਹੋਣੀ ਹੈ ਜਾਂ ਕੀ ਗੱਲ ਹੈ, ਮੈਂ ਉਹ ਵੀ ਕਾਂਗਸੀ ਸੀ ਆਪਣੇ ਖਿਆਲਾਂ ਵੱਲੋਂ, ਤੇ ਉਹ ਥਾਣੇਦਾਰ ਨੇ ਹੀ ਘਰ ਪਹੁੰਚਾਇਆ ਸੀ ਮੇਰੇ ਵੀਰ ਜੀ ਨੂੰ, ਹਾਂਜੀ। ਤੇ ਉਹ ਕਹਿੰਦੇ ਨੇ ਕਿ ਜਿਸ ਵੇਲੇ ਮੈਂ ਬਜ਼ੁਰਗਾਂ ਕੋਲ ਜਿਹੜੀ ਗੱਲ ਸੁਣਨੀ ਆਈ ਹਾਂ, ਮੈਂ ਤਾਂ ਨਿੱਕੀ ਬੱਚੀ ਸਾਂ, ਕਿ ਵੀ ਉਹਨੇ ਇੱਥੇ ਕੁਰਾਨ ਸ਼ਰੀਫ ਰੱਖ ਲਿਆ ਸੀ ਆਪਣੇ ਛਾਤੀ ਦੇ, ਤੇ ਕੁਰਾਨ ਜਿਹੜੇ ਆਏ ਗ੍ਰਾਮਾਂ ਵਿੱਚੋਂ ਪਿੰਡਾਂ ਵਿੱਚੋਂ ਆਏ ਨਾ ਮਾਰਨ ਵਾਸਤੇ, ਹਾਂਜੀ, ਉਹਨੇ ਕਿਹਾ ਜੀ ਜੀ ਜਿਹੜਾ ਵੀ ਇਹਨਾਂ ਖੱਤਰੀਆਂ ਤੇ ਵਾਰ ਕਰਸੀ ਪਹਿਲਾਂ ਮਾੜੀ ਹਿੱਕ ਤੇ ਕਰਸੀ, ਆਪਣੀ ਪਟਵਾਰੀ ਬੋਲੀ ਸੀ ਨਾ, ਮਾੜੀ ਹਿੱਕ ਤੇ ਕਰਸੀ, ਕੁਰਾਨ ਸ਼ਰੀਫ ਨੇ ਉੱਪਰ ਕੌਣ ਗੋਲੀ ਚਲਾਏਗਾ, ਉਹ ਪਿੱਛੇ ਆ ਗਏ। ਔਰ ਇਹ ਗੱਲ ਸੱਚ ਹੈ ਕਿ ਗੁਜਰ ਖਾਨ ਦੇ ਇੱਕ ਵੀ ਮੌਤ ਨਹੀਂ ਹੋਈ, ਇੱਕ ਵੀ ਨਹੀਂ ਸਹੀ। ਹੋਈ। ਹਾਂ, ਜਦੋਂ ਅਮਨ ਨਾਲ ਲੋਕ ਉੱਥੋਂ ਚਲੇ ਗਏ, ਅਮਨ ਨਾਲ, ਪਰ ਫਿਰ ਨਾਲੇ ਉਹਨੇ ਕਿਹਾ ਨਾ ਸਾਰੇ ਨਿਕਲੋ, ਅਸੀਂ ਆ ਗਏ। ਪਰ ਜੀ ਮੇਰੀ ਜੀ ਦਾਦੀ ਕਹਿੰਦੀ ਸੀ ਨਾ, ਰਾਜ ਬਦਲਣੇ ਹੀ ਆਏ ਨੇ, ਕਦੇ ਪਰਜਾ ਵੀ ਬਦਲੀ ਤੇ ਦਾਦੀ ਨਹੀਂ ਆਈ, ਹੈ ਜੀ। ਮੇਰੇ ਪਾਪਾ ਅੱਛਾ ਜੀ ਉਹ ਦਾ ਉੱਥੇ ਰਹਿ ਪਾਸ, ਗਏ। ਹਾਂ ਉੱਥੇ ਰਹਿ ਗਏ, ਮੇਰੇ ਪਾਪਾ ਜੀ ਦੀ ਮਾਮੀ ਜੀ ਵੀ ਹਾਂ ਰਹਿ ਗਏ, ਦੋ ਤਿੰਨ ਇਹਨਾਂ ਇੱਕ ਖਾਸ ਜਗ੍ਹਾ ਤੇ ਕੋਈ ਮਹਿਫੂਜ਼ ਜਗ੍ਹਾ ਸੀ ਉੱਥੇ ਕਹਿੰਦੇ ਨੇ ਇਹਨਾਂ ਨੂੰ ਰੱਖਿਆ ਹੋਇਆ ਸੀ, ਹੈ ਜੀ।
ਉੱਥੇ ਕਹਿੰਦੇ ਨੇ ਕਿਧਰੋਂ ਇੰਜ ਗੋਲੀਆਂ ਆਈਆਂ ਤੇ ਮੇਰੇ ਪਾਪਾ ਜੀ ਦੀ ਮਾਮੀ ਨੂੰ ਗੋਲੀ ਲੱਗ ਵੀ ਗਈ। ਮੇਰੇ ਪਾਪਾ ਫਾਦਰ ਦੇ ਮਾਮੀ ਜੀ ਤਾਂ ਉੱਥੇ ਮਰ ਗਏ ਕਿਉਂਕਿ ਉਹ ਗੋਲੀਆਂ ਚਲਾਉਂਦੇ ਸਨ ਨਾ, ਜਦ ਪਤਾ ਲੱਗੇ ਇੱਥੇ ਹੈਗੇ ਨੇ ਸਿੱਖੜੇ ਨੇ। ਮੇਰੀ ਦਾਦੀ ਪਿੱਛੋਂ ਮਿਲਟਰੀ ਦੇ ਨਾਲ ਆਈ ਹੈ ਵਾਪਸ। ਦਾਦੀ ਮੇਰੀ ਜਦੋਂ ਬਾਅਦ ਵਿੱਚ ਹੋਇਆ ਨਾ ਆਪਣੇ, ਉਹ ਉਸ ਤਰ੍ਹਾਂ ਆਈ ਹੈ ਮੇਰੀ ਦਾਦੀ, ਸਾਲ ਬਾਅਦ ਆਈ ਹੈ ਮੇਰੀ ਦਾਦੀ, ਸਾਲ ਬਾਅਦ ਆਏ ਨੇ। ਲੇਕਿਨ ਉਹਨਾਂ ਦਾ ਉਹ ਜਿਹੜਾ ਖਾਬ ਸੀ, ਜਿਹੜਾ ਮਾਣ ਸੀ, ਉਹ ਵੀ ਟੁੱਟ ਗਿਆ। ਮਤਲਬ ਕਿ ਹਾਲਾਤ ਐਸੇ ਬਣ ਗਏ ਕਿ ਉਹਨਾਂ ਨੂੰ ਵੀ ਜਾਣਾ ਪਿਆ ਉੱਥੋਂ ਨਾ, ਤੇ ਐਸੇ ਲੋਕ ਵੀ ਸਨ ਜਿਹੜੇ ਬਚਾਵਣ ਵਾਲੇ ਸਨ। ਜੀ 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 ਦੱਸੋ ਇੱਕ ਗੱਲ ਜਿਹੜੀ ਤੁਹਾਨੂੰ ਦੱਸਣੀ ਆ ਮੈਂ। ਉਹ ਦਾਦੀ ਮੇਰੀ ਉੱਥੋਂ ਜਦੋਂ ਇੱਧਰ ਆ ਗਈ ਹੈ, ਉਸ ਤਰ੍ਹਾਂ ਕੁਝ ਦੇਰ ਤੇ ਖੁਸ਼ਬਾਸ਼ ਆਪਣੇ ਬਾਗ ਪਰਿਵਾਰ ਫੈਮਿਲੀ ਦੇ ਵਕਤ ਨਿਕਲਦਾ ਹੀ ਹੈ, ਸਾਡੇ ਕੱਪੜੇ ਸੀ ਰਹੀ ਹੈ, ਸੋਹਣੇ ਖਾਣੇ ਬਣਾ ਰਹੀ ਹੈ। ਪਰ ਦਾਦੀ ਮੇਰੀ 100 ਸਾਲ ਨਹੀਂ ਹੋ ਕੇ ਗੁਜਰੀ ਹੈ ਤੇ 95 ਸਾਲ ਦੀ ਉਮਰ ਚ ਮੇਰੀ ਦਾਦੀ ਦੀ ਨਜ਼ਰ ਚਲੀ ਗਈ। 95 ਸਾਲ ਕਾਲਾ ਮੋਤੀਆ ਕਹਿੰਦੇ ਸਨ, ਹੈ ਨਾ, ਅੱਜ ਆ ਗਿਆ ਮੰਜੇ ਤੇ ਪਏ ਹੋਏ ਨੇ। ਜਿਹੜੀ ਕਿ ਦਾਦੀ ਇੰਨੀ ਸੀ, ਸਵੇਰੇ 4 ਵਜੇ ਉੱਠ ਕੇ ਤੁਰਨ ਫਿਰਨ ਵਾਲੀ, ਸਾਰੇ ਦੇਖੋ ਮੰਜੇ ਤੇ ਪਈ ਹੋਈ ਸੁਧ ਬੁਧ ਖੋ ਬੈਠੀ ਹੈ। ਉਹ ਮੇਰੀ ਦਾਦੀ ਕਈ ਰੱਟ ਲਾਈ ਜਾਂਦੀ ਹੈ, ਕਾਰ ਜੁਲੋ ਨਾ, ਕਾਰ ਜੁਲੋ ਨਾ, ਕਾਰ ਜੁਲੋ ਨਾ। ਤੇ ਮੇਰੀਆਂ ਚਾਚੀਆਂ, ਮੇਰੀ ਮਾਂ ਕਹਿੰਦੀ ਬੇਜੀ ਕਾਰ ਹੀ ਬੈਠੇ ਹੋ ਨਾ ਅੱਗੇ ਮੈਨੂੰ ਕਰਕੇ। ਮੇਰੇ ਭਰਾਵਾਂ ਕੀ ਇਹ ਤੱਕ ਤੁਸਾਂ ਨੇ ਦੋਤਰ ਪੋਤਰ, ਇਹ ਤੱਕ ਉਹਨੂੰ ਤੁਸਾਂ ਨੀ ਕਾਣਾ। ਮੈਨੂੰ ਦਾਦੀ ਸਭ ਤੋਂ ਜ਼ਿਆਦਾ ਪਿਆਰ ਕਰਦੀ ਸੀ, ਹੈ ਇਹ ਤੱਕ ਉਹਨੂੰ ਤਰਨਾਵਾਂ। ਉਹ ਇੱਕੋ ਹੀ ਰੱਟ ਲਾਈ ਰੱਖੀ ਹੈ ਮੇਰੇ, ਕਾਰ ਜੁਲੋ ਨਾ, ਕਾਰ ਜੁਲੋ ਨਾ, ਕਾਰ ਜੁਲੋ ਨਾ। ਇਹ ਸੀ ਮੇਰੀ ਦਾਦੀ ਦਾ ਦਰਦ ਜੀ। ਯਾਨੀ ਉਹ ਘਰ ਉਹਨਾਂ ਨੂੰ ਗੁਜਰ ਖਾਨ ਦਾ ਘਰ ਜਿੱਥੋਂ ਉਹਨਾਂ ਨੂੰ ਨਿਕਲਣਾ ਪਿਆ, ਉਹ ਉਹਨਾਂ ਦੇ ਦਿੱਲੀ ਚੋਂ ਨਿਕਲ ਨਹੀਂ ਸਕਿਆ ਆਖਰੀ ਦਿਨ ਤੱਕ। ਯਾਨੀ ਉਹ ਉਹ ਮਤਲਬ ਹਾਂਜੀ ਅੱਛਾ ਕਾਨਾ ਸਿੰਘ ਜੀ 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 ਅਸੀਂ ਜੇ ਪਾਕਿਸਤਾਨ ਕਦੀ ਕਹਿ ਦਈਏ ਨਾ, ਪਾਕਿਸਤਾਨ ਇਹ ਗੱਲ ਹੈ ਤੇ ਦਾਦੀ ਸਾਡੀ ਨੂੰ ਗੁੱਸਾ ਚੜਦਾ ਸੀ, ਕਹਿੰਦੀ ਸੀ ਆਪਣੇ ਵਤਨੇ ਦਾ ਨਾਂ ਵਿਗਾੜਨੇ ਆ ਤੁਸਾਂ ਕੀ ਸ਼ਰਮ ਨੀ ਆਨੀ, ਗੁਜਰ ਖਾਨ ਪਠਵਾਰ ਆਖਨੇ ਆ ਤੁਸਾਂ ਨਾ ਮੂੰਹ ਛੱਡਣਾ ਹੈ। ਦਾਦੀ ਪਾਕਿਸਤਾਨ ਲਫ਼ਜ਼ ਨਹੀਂ ਸੀ ਕਹਿ ਸਕਦੀ, ਔਰ ਮਾਫ਼ ਕਰਨਾ ਗੁਜਰ, ਮੈਂ ਵੀ ਅੱਜ ਤੱਕ ਮੈਂ ਇਹ ਤਾਂ ਗੱਲ ਕਹਿ ਦੇਣੀ ਆ, ਉਧਰ ਨੀ ਇਹ ਗੱਲ ਹੈ, ਉਸ ਪਾਸੇ ਨੀ ਇਹ ਗੱਲ ਹੈ। ਤੇ ਜਦੋਂ ਉੱਥੇ ਗਈ ਸਾਂ ਤੇ ਮੈਂ ਉੱਥੇ ਬੈਠੀ ਸਾਂ ਸਾਰਿਆਂ ਵਿੱਚ ਲਾਹੌਰ 2004 ਜ਼ਿਲ੍ਹੇ ਮੈਂ ਗਈ ਹਾਂ ਥੀਏਟਰ ਕਰਨ ਵਾਸਤੇ ਤੇ ਮੁਸ਼ਾਇਰਾ ਕੀਤਾ। ਤੇ ਮੈਂ ਉੱਥੇ ਨਾ ਉਹਨਾਂ ਨੇ ਛੋਲਿਆਂ ਦੀ ਦਾਲ ਰੱਖੀ ਤੇ ਮੈਂ ਕਵਾਂ ਤੱਕੋ ਨਾ ਸਾਡੇ ਪਾਸੇ ਛੋਲਿਆਂ ਦੀ ਦਾਲ ਜ਼ਿਆਦਾ ਚੱਲਦੀ ਹੈ, ਉਸ ਪਾਸੇ ਮਾਂ ਦੀ ਦਾਲ ਚੱਲਦੀ ਹੈ। ਉਹ ਸਾਰੇ ਇਕਦਮ ਹੱਸਵੇ ਕਿ 50-60 ਸਾਲ ਉੱਧਰ ਰਹਿ ਕੇ ਆਈ ਹੈ ਤੇ ਆਖਦੀ ਹੈ ਉਸ ਪਾਸੇ ਛੋਲਿਆ ਮਾਂ ਦੀ ਦਾਲ ਹੈ ਤੇ ਸਾਡੇ ਪਾਸੇ ਛੋਲਿਆਂ ਦੀ ਦਾਲ ਹੈ। ਮਤਲਬ ਮੈਂ ਉੱਥੇ ਬੈਠੀ ਹੋਈ ਲਾਹੌਰ 50-60 ਸਾਲਾਂ ਬਾਅਦ ਕਹਿ ਰਹੀ ਹਾਂ ਇਹ ਸਾਡਾ ਪਾਸਾ ਹੈ। ਤੇ ਉਹ ਕਹਿੰਦੀ ਸੀ ਇਹ ਮੁਹੱਬਤਾਂ ਵਤਨ ਦੀਆਂ ਮੁਹੱਬਤ ਕਦੇ ਨੀ ਜਾ ਸਕਦੀ, ਕਦੇ ਨੀ ਜਾ। ਜੀ ਬਿਲਕੁਲ ਜੀ ਬਿਲਕੁਲ ਕਰਨ ਸਿੰਘ ਜੀ, ਇਤਨੀ ਜ਼ਾਹਿਰ ਹੈ ਕਿ ਉਹ ਏਡੇ ਪਾਰਟੀਸ਼ਨ ਜਿਹੜਾ ਏਡਾ ਵੱਡਾ ਵਾਕਿਆ ਹੋਇਆ ਕਿ ਉਹਨਾਂ ਨੇ ਜਿਵੇਂ ਤੁਹਾਡੇ ਦਾਦੀ ਜੀ ਸਨ, ਤੁਹਾਡੇ ਵਾਲਦ ਸਾਹਿਬ ਸਨ, ਹੋਰ ਬੜੇ ਲੱਖਾਂ ਪਰਿਵਾਰ ਸਨ ਜਿਨ੍ਹਾਂ ਦਾ ਮਤਲਬ ਘਰ ਬਾਰ ਛੱਡਣਾ ਪੈ ਗਿਆ, ਕਾਰੋਬਾਰ ਛੱਡਣਾ ਪੈ ਗਿਆ, ਆਪਣਾ ਪਿੰਡ, ਆਪਣਾ ਗ੍ਰਾਮ, ਆਪਣਾ ਸ਼ਹਿਰ ਛੱਡਣਾ ਪਿਆ। ਤੇ ਉਹ ਜ਼ਾਹਿਰ ਹੈ ਕਿ ਇੱਕ ਬੜਾ ਹੀ ਮੁਸ਼ਕਿਲ ਔਰ ਬੜਾ ਹੀ ਇੱਕ ਮਤਲਬ ਇੱਕ ਐਸਾ ਐਕਸਪੀਰੀਅੰਸ ਸੀ ਜਿਹੜਾ ਸ਼ਾਇਦ ਇਨਸਾਨੀ ਤਾਰੀਖ 'ਚ ਹੋਰ ਕਿਧਰੇ ਵੀ ਸਾਨੂੰ ਨਜ਼ਰ ਨਹੀਂ ਆਉਂਦਾ। ਤੇ ਤੁਹਾਡੇ ਤੁਹਾਡੇ ਵਾਲਦ ਸਾਹਿਬ ਤੇ ਬਾਕੀ ਪਰਿਵਾਰ ਜਿਹੜੇ ਵੱਡੇ ਲੋਕ ਸਨ, ਉਹਨਾਂ ਨੂੰ ਆਪਣਾ ਹੱਸਦਾ ਵਸਦਾ ਘਰ ਛੱਡਣਾ ਪਿਆ, ਉਹ ਘਰ ਨੂੰ ਕਿਸ ਤਰ੍ਹਾਂ ਯਾਦ ਕਰਦੇ ਸੀ? ਜ਼ਾਹਿਰ ਦਾਦੀ ਜਿਹੜਾ ਤੁਸੀਂ ਦੱਸਿਆ ਤੁਹਾਡੀ ਵਾਲਦਾ, ਤੁਹਾਡੇ ਵਾਲਦ ਸਾਹਿਬ ਉਹ ਯਾਦ ਕਰਦੇ ਸਨ ਗੁਜਰ ਖਾਨ ਨੂੰ ਆਪਣੇ ਘਰ ਨੂੰ? ਮੈਂ ਤੁਹਾਨੂੰ ਦੱਸਦੀ ਆ ਕਿਉਂਕਿ ਜੀ ਦਾਦੀ ਦੇ ਘਰ ਹੈ ਤੇ ਸਾਨੂੰ ਖਾਣੇ ਖਵਾਉਂਦੀ ਪਈ ਹੈ, ਗੱਲਾਂ ਕਰਦੀ ਪਈ ਹੈ, ਕਹਾਣੀਆਂ ਸੁਣਾਉਂਦੀ ਪਈ ਹੈ, ਆਪਣੇ ਬਚਪਨ ਦੀਆਂ, ਆਪਣੇ ਵਿਆਹ ਦੀਆਂ ਵੀ। ਉਹ ਤੇ ਆਪਣੇ ਕੰਮਾਂ ਚ ਪੈ ਗਏ ਨਾ, ਉੱਥੇ ਪੈਟਰੋਲ ਪੰਪ ਆਪਣਾ ਸੀ, ਹੈਂਜੀ, ਉੱਥੇ ਹੋਰ ਵੀ ਕੁਝ ਠੇਕੇ ਠੁਕੇ ਸਨ, ਬੜੇ ਕੰਮ ਸਨ, ਹੈਂਜੀ। ਤੇ ਇੱਧਰ ਆ ਕੇ 300 ਰੁਪਏ ਮਹੀਨੇ ਤੇ ਤਨਖਾਹ ਤੇ ਉਹਨਾਂ ਨੇ ਪੈਟਰੋਲ ਪੰਪ ਤੇ ਨੌਕਰੀ ਕੀਤੀ ਹੈ ਮੇਰੇ ਫਾਦਰ ਨੇ। ਤੇ ਉਹ ਸਵੇਰੇ ਜਾਂਦੇ ਨੇ ਪੈਟਰੋਲ ਪੰਪ ਤੇ ਦਿੱਲੀ ਓਖਲੇ ਵਾਲੇ ਪਾਸੇ, ਹੈ, ਤੇ ਰਾਤੀ ਵਾਪਸ ਆਉਂਦੇ ਨੇ, ਠੀਕ ਹੈ ਨਾ, ਸਵੇਰੇ 4-5 ਵਜੇ ਜਾਂਦੇ, ਜਿਸ ਤਰ੍ਹਾਂ ਉੱਥੇ ਮੰਦਰੇ ਜਾਂਦੇ ਸਨ,
ਗੁਲਜ਼ਰ ਖਾਨ ਤੋਂ ਇੱਥੇ ਉੱਥੇ ਜਾਂਦੇ ਪਏ ਨੇ, ਤੇ ਜਿਹੜੇ ਜਿਨ੍ਹਾਂ ਨੇ ਅੱਗੋਂ ਰੋਟੀ ਰੋਟੀ ਕਮਾਉਣ 'ਚ ਲੱਗ ਗਏ ਨੇ, ਕੰਮਾਂ 'ਚ ਲੱਗ ਗਏ ਨੇ, ਉਹ ਜ਼ਿਆਦਾ ਸਾਡੇ ਨਾਲ ਗੱਲਾਂ ਕਿਤਨੀਆਂ ਕਰਨਗੇ? ਜੇ ਯਾਦਾਂ ਆਉਣੀਆਂ ਉਹਨਾਂ ਨੇ ਹਾਂ, ਅੰਦਰ ਹੀ ਮਸਰੂਫ ਹੋਣੀਆਂ ਹੋ ਨਾ, ਇਹ ਗੱਲ ਹੈ ਨਾ, ਇਹ ਗੱਲ ਹੈ ਨਾ। ਗਏ। ਮਾਂ ਕਰਦੀ ਰਹੀ ਹੈ, ਹਾਂ ਦਾਦੀ ਕਰਦੀ ਰਹੀ ਹੈ, ਹਾਂ ਤੇ ਮੈਂ ਕਿਉਂਕਿ ਹੋਰ ਭੈਣਾਂ ਤੇ 15 ਸਾਲਾਂ 'ਚ ਵਿਆਹੀਆਂ ਗਈਆਂ, ਤੇ ਮੈਂ 24 ਸਾਲ ਦੀ ਉਮਰ ਤੱਕ, 22-23 ਸਾਲ ਦੀ ਉਮਰ ਤੱਕ ਮੈਂ ਮੈਂ ਪ੍ਰਾਇਮਰੀ ਤੋਂ ਲੈ ਕੇ ਕਾਲਜ ਤੱਕ ਪੜ੍ਹਾਇਆ ਹੈ ਨੀ, ਅੱਛਾ। ਤੇ ਦਿੱਲੀ ਯੂਨੀਵਰਸਿਟੀ 'ਚ ਮੈਂ MA ਕੀਤੀ ਹੈ, ਠੀਕ ਹੈ ਨਾ, ਟੀਚਿੰਗ ਹੈ। ਔਰ ਤਾਂ ਇਸ ਕਰਕੇ ਮੇਰੇ ਨਾਲ ਮੇਰਾ ਉਹਨਾਂ ਨਾਲ ਸਾਂਝ ਜ਼ਿਆਦਾ ਰਹੀ ਹੈ ਨਾ, ਇਸ ਕਰਕੇ ਕੁਝ ਮੇਰਾ ਸੁਭਾਅ ਵੀ ਜਿਹੜਾ ਵੇ ਇਨਕੁਇਜ਼ਿਟਿਵ ਸੀ, ਦਾਦੀ ਵਾਂਗੂ ਮੇਰਾ ਜ਼ਿਆਦਾ ਗੱਲਾਂ ਸੁਣਨ ਦਾ, ਇਸ ਕਰਕੇ ਮੇਰੇ 'ਚ ਜ਼ਿਆਦਾ ਸਭ ਤੋਂ ਜ਼ਿਆਦਾ ਹੈ। ਇਸ 'ਚ ਕੋਈ ਸ਼ੱਕ ਨਹੀਂ ਕਿ ਸਾਰੇ ਖਾਨਦਾਨ ਦੇ ਵਿੱਚੋਂ ਅਸੀਂ 10 ਭੈਣਾਂ ਭਰਾ ਹਾਂ, 5 ਭੈਣਾਂ ਤੇ 5 ਭਰਾ, ਤੇ ਹੁਣ ਤੇ ਭਾਵੇਂ ਅਸੀਂ 4 ਰਹਿ ਗਏ ਹਾਂ, ਪਰ ਸਭ ਤੋਂ ਜ਼ਿਆਦਾ ਜ਼ਬਾਨ ਜਿਹੜੀ ਹੈ ਪਟਵਾਰੀ, ਉਹ ਮੇਰੇ ਅੰਦਰ ਜ਼ਿੰਦਾ ਰਹੀ ਹੈ। ਜਿਹੜੀ ਪਟਿਆਲੇ ਚਲੀ ਗਈ, ਉਹ ਪਟਿਆਲੇ ਵਾਲੀ ਬੋਲੀ ਹੈਗਾ ਵੈਗਾ ਕਰਨ ਲੱਗ ਪਈ ਹੈ। ਜਿਹੜੇ ਬੰਬਈ ਚਲੇ ਗਏ, ਉਹਨਾਂ ਵਿੱਚ ਮਰਾਠੀ ਤੇ ਅੰਗਰੇਜ਼ੀ ਮਿਕਸ ਹੋ ਗਈ ਹੈ। ਜਿਹੜੇ ਕਲਕੱਤੇ ਚਲੇ ਗਏ, ਉਹਨਾਂ ਨੂੰ ਬੰਗਾਲੀ ਆ ਗਈ ਹੈ ਉਹਨਾਂ ਦੇ ਬੱਚਿਆਂ ਦੀ। ਪਰ ਮੇਰੇ ਅੰਦਰ ਰੱਬ ਜਾਣੇ ਕਿਉਂ ਜ਼ਿੰਦਾ ਰਹੀ ਹੈ। ਪਠਾਰ ਵਸਦਾ, ਪਠਾਰੀ ਜ਼ੁਬਾਨ ਵਸਦੀ ਹੈ। ਅੱਛਾ ਕਾਨਾ ਸਿੰਘ ਜੀ, ਕਾਨਾ ਸਿੰਘ ਜੀ, ਤੁਸੀਂ ਜਿਵੇਂ ਦੱਸ ਰਹੇ ਹੋ ਕਿ ਤੁਸੀਂ ਮਤਲਬ ਅੱਛੇ ਲਿਸਨਰ ਸਨ, ਤੁਸੀਂ ਦਾਦੀ ਜੀ ਕੋਲ ਗੱਲਾਂ ਵੀ ਸੁਣੀਆਂ, ਫਿਰ ਤੁਸੀਂ ਖੁਦ ਵੀ ਤੁਹਾਡੀ ਯਾਦਾਂ 'ਚ ਵੀ ਗੁਜਰ ਖਾਂ ਔਰ ਪਾਰਟੀਸ਼ਨ ਦੇ ਵਾਕਿਆ ਜਿਹੜੇ ਨੇ ਉਹ ਮਹਿਫੂਜ਼ ਨੇ, ਤੇ ਤੁਹਾਡੀ ਜਿਹੜੀ ਅਗਲੀ ਜਨਰੇਸ਼ਨ ਹੈ, ਜਿਹੜੇ ਤੁਹਾਡੇ ਬੱਚੇ ਨੇ, ਆਇਆ ਕਿ ਉਹ ਵੀ ਉਹਨਾਂ ਨੂੰ ਵੀ ਖਿੱਚ ਲੱਗਦੀ ਹੈ ਆਪਣੇ ਉਸ ਵਤਨ ਸਮਝਦੇ ਨੇ ਗੁਜਰ ਖਾਂ ਨੂੰ ਆਪਣਾ ਜਾਂ ਨਹੀਂ? ਮੈਨੂੰ ਸਭ ਤੋਂ ਜ਼ਿਆਦਾ ਵਧੀਆ ਤੁਹਾਡਾ ਸਵਾਲ ਇਹ ਲੱਗਿਆ, ਉਸਦਾ ਇੱਕ ਕਾਰਨ ਹੈ। ਦੇਖੋ ਗੱਲ ਜਿਹੜੀ ਹੈ ਮਾਪਿਆਂ ਪਰ ਵੀ ਹੈ। ਮੇਰੀ ਪੋਤੀ ਦੁਬਈ ਵਿੱਚ ਹੈ ਇਸ ਵੇਲੇ, 15 ਸਾਲ ਦੀ ਹੈ, ਤੇ 3 ਸਾਲ ਦੀ ਸੀ ਚਲੀ ਗਈ ਹੈ ਉੱਥੇ, ਠੀਕ ਹੈ ਨਾ। ਪਰ ਜਿਸ ਵੇਲੇ ਮਿਲਦੀ ਹੈ ਤੇ ਮੈਂ ਉਸਨੂੰ ਸਾਰੀਆਂ ਗੁਜਰ ਖਾਨ ਦੀਆਂ ਗੱਲਾਂ, ਪਠਵਾਰ ਦੀਆਂ ਗੱਲਾਂ, ਉਹ ਮੇਰੇ ਨਾਲ ਠੇਠ ਪਠਵਾਰੀ ਬੋਲਦੀ ਹੈ, ਉੱਥੇ ਅਰਬੀ ਵੀ ਬੋਲਦੀ ਹੈ, ਅੰਗਰੇਜ਼ੀ ਵੀ ਬੋਲਦੀ ਹੈ, ਹਿੰਦੀ ਵੀ ਬੋਲਦੀ ਹੈ। ਪਰ ਉਸ ਬੱਚੀ ਨੂੰ ਮੈਂ ਇਹ ਨਹੀਂ, ਉਹਨੇ ਆਪਣੀ ਉਹਦੀ ਇੱਕ ਟੀਚਰ ਜਿਹੜੀ ਦੂਜੀ ਕਲਾਸ ਉਹਨੂੰ ਪੜ੍ਹਾਉਂਦੀ ਸੀ ਉਹ ਗੁਜਰ ਖਾਨ ਦੀ ਸੀ, ਉਹਨੇ ਚਾਹ ਕੇ ਆਪਣੀ ਟੀਚਰ ਨੂੰ ਕਿਹਾ ਮੇਰੀ ਦਾਦੀ ਵੀ ਗੁਜਰ ਖਾਨ ਦੀ ਹੈ। ਗੱਲ ਤੁਹਾਡੇ ਆਪਣੇ ਉੱਪਰ ਹੈ। ਇੱਥੇ ਕਈ ਮੈਨੂੰ ਮਿਲਦੇ ਨਾ ਆਉਂਦੇ ਨੇ, ਮੇਰਾ ਇੱਥੇ ਇੰਗਲਿਸ਼ ਕਮਿਊਨੀਕੇਸ਼ਨ ਸਕਿੱਲਸ, ਮੇਰਾ ਬਿਜ਼ਨਸ ਵੀ ਤੇਰੇ ਹੈ ਨਾ, ਇੰਗਲਿਸ਼ ਕਮਿਊਨੀਕੇਸ਼ਨ ਸਕਿੱਲਸ, ਆਇਲਸ, ਟੋਫਲ ਵਗੈਰਾ, ਮੈਂ ਉਹ ਵੀ ਯੋਗਾ ਵੀ ਬੜੇ ਪਾਪੜ ਵੇਲੇ ਨੇ ਮੈਂ, ਹੈਂਜੀ, ਬੜੇ ਕੰਮ ਕੀਤੇ ਨੇ, ਹੋਮਿਓਪੈਥੀ ਵੀ ਕੀਤੀ ਹੈ, ਤੇ ਉਹ ਜੈਕ ਆਫ ਆਲ ਟ੍ਰੇਡਸ ਨੇ ਮੇਰੇ ਕੋਲ, ਹੈਂਜੀ, ਦਵਾਈ ਜਿਹੜੇ ਲੈਣ ਆਉਣਾ ਨਾ ਪੇਸ਼ੈਂਟ ਨੇ, ਤੇ ਜੇ ਮੈਂ ਪੁੱਛਣਾ ਵੀ ਮੈਨੂੰ ਲਹਿਜੇ ਤੋਂ ਪਤਾ ਲੱਗ ਜਾਂਦਾ, ਭਾਵੇਂ ਕੋਈ ਇੰਗਲਿਸ਼ ਬੋਲੇ ਵੀ ਇਹਦਾ ਪਿਛਲਾ ਜਿਹੜਾ ਉਹ ਪਠਵਾਰ ਦਾ, ਤੇ ਜੇ ਮੈਂ ਪੁੱਛਣਾ ਵੀ ਤੁਸੀਂ ਪਿੱਛੋਂ ਕਿੱਥੋਂ ਦੇ ਹੋ, ਕਿ ਸਾਨੂੰ ਤੇ ਪਤਾ ਨਹੀਂ ਸਾਡੇ ਮਾਪੇ ਉਧਰੋਂ ਆਏ ਨੇ, ਕਿਹੜੇ ਸ਼ਹਿਰ ਤੋਂ ਆਏ ਨੇ ਜੀ ਪਤਾ ਨਹੀਂ, ਉਹ ਮਾਪਿਆਂ ਦਾ ਕਸੂਰ ਹੈ ਜੇ ਉਹਨਾਂ ਨੇ ਨਹੀਂ ਦੱਸਿਆ ਅਸੀਂ ਕਿੱਥੋਂ ਦੇ ਹਾਂ, ਸਾਡੀ ਕੀ ਕਲਚਰ ਸੀ, ਸਾਡੀ ਕੀ ਰਹਿਣੀ ਬਹਿਣੀ ਸੀ। ਤੇ ਮੈਂ ਤੇ ਹੁਣ ਮੇਰੀ ਕਿਉਂ, ਮੇਰੀ ਪੋਤਰੀ ਨੂੰ ਕਿਉਂ ਸਾਰਾ ਕੁਝ ਪਤਾ ਹੈ? ਮੇਰੀ ਪੋਤਰੀ ਮੈਨੂੰ ਰਾਣ ਕਰ ਦਿੰਦੀ ਹੈ, ਦਾਦੀ ਖੁਰੇ ਵਿੱਚ ਨਾ, ਖੁਰੇ ਵਿੱਚ ਬਾਲਟੀ ਭਰ ਗਈ ਹੈ ਖੁਰਾ, ਮੈਂ ਹੈਰਾਨ ਹੈ ਮੇਰੀ ਬੱਚੀ, ਵੇਲਾ ਮੈਂ ਕਹਿ ਦੁਬਈ ਤੇਰੇ ਘਰ ਵਿੱਚ ਇਹ ਵੱਡੀ ਅਲਮਾਰੀ ਹੈ ਵੇ, ਮੈਨੂੰ ਸ਼ੀਸ਼ਾ ਲੰਮਾ ਤੱਕਣ ਦੀ ਆਦਤ ਹੈ, ਆਖਣੀ ਹੈ ਦਾਦੀ ਅੰਦਰ ਤੇ ਨਹੀਂ ਵਿਹੜੇ ਵਿੱਚ ਹੈ, 9th ਫਲੋਰ ਫਲੈਟ ਹੈ, ਤੇ ਮੈਂ ਕਿਹਾ ਵਿਹੜਾ ਕਿੱਥੋਂ ਆ ਗਿਆ, 9th ਫਲੋਰ ਚ ਹੈਗਾ ਉਹ ਵਿਹੜਾ ਕਹਿ ਰਹੀ ਹੈ। ਗੱਲ ਤੁਹਾਡੇ ਉੱਪਰ ਹੈ, ਸਾਰੀ ਵੋਕੈਬਲਰੀ ਉਸ ਬੱਚੀ ਦੀ ਕਿਉਂ ਹੈ? ਮੇਰੇ ਕਰਕੇ ਹੈ। ਅੱਜ ਪ੍ਰੋਬਲਮ ਤੁਸੀਂ ਦੱਸਿਆ ਨੇ, ਮਾਪੇ ਜਿਹੜੇ ਨੇ ਸ਼ੇਅਰ ਕੀਤੇ, ਅਸੀਂ ਮਾਪੇ ਹੀ ਆਪਣੀ ਉਹਦੇ 'ਚ ਵੜੇ ਹੋਏ ਆ, ਫੋਨਾਂ ਵਿੱਚ ਸਮਾਰਟ, ਹੈਂਜੀ, ਟਾਕਿੰਗ ਚੈਟਿੰਗ ਕਰ ਰਹੇ ਹਾਂ ਵਟਸਐਪ ਦੇ, ਹਾਂ ਅਸੀਂ ਵੀ ਉਹਨਾਂ ਨਾਲ ਮਿਲਦੇ ਹਾਂ, ਤੇ ਬੱਚੇ ਵਿਚਾਰੇ ਕੀ ਕਰਨ? ਇਹ ਤਾਂ ਇਹ ਮਾਫ ਕਰਨਾ, ਇਹ ਜਿਹੜੀ ਜ਼ਿੰਦਾ ਰਹੇਗੀ ਨਾ, ਇਹ ਜਿਹੜੀ ਜਿਹੜੇ ਦਰਦ ਨੇ ਇਹ ਸਿਰਫ ਮੇਰੇ ਤੁਹਾਡੇ ਤੱਕ ਨੇ, ਤੁਸੀਂ ਜਿਨ੍ਹਾਂ ਦੇ ਇੰਟਰਵਿਊ ਲੈਂਦੇ ਪਏ ਹੋ ਮੇਰੇ ਲੈਂਦੇ ਪਏ ਹੋ, ਅਸਾਂ ਵੀ ਅੱਖਾਂ ਮੀਟ ਜਾਣਾ ਹੋਰ 5 ਸਾਲ 10 ਸਾਲ ਵੱਧ ਤੋਂ ਵੱਧ, ਇਸ ਤੋਂ ਬਾਅਦ ਕੌਣ ਰਹਿ ਜਾਏਗਾ, ਕੌਣ ਰਹਿ ਜਾਏਗਾ? ਤੇ ਜੇ ਉਹਨਾਂ ਨੇ ਆਪਣੇ ਬੱਚਿਆਂ ਨਾਲ ਗੱਲਾਂ ਨਹੀਂ ਕੀਤੀਆਂ ਤੇ ਕਿਸ ਨੂੰ ਯਾਦ ਰਹੇਗਾ, ਕੋਈ ਜੇਲਮ ਦਾ ਸੀ ਜਾਂ ਕੋਈ ਸਿੰਧ ਦਾ ਸੀ ਜਾਂ ਕੋਈ ਪਠੋਹਾਰ ਦਾ ਸੀ? ਮੈਂ ਤੇ ਇੱਕੋ ਗੱਲ ਕਹਿ ਰਹੀ ਹਾਂ ਕਿ ਆਪਣੇ ਬੱਚਿਆਂ ਨਾਲ ਆਪਣਾ ਜੇ ਤੁਸੀਂ ਵਿਰਸਾ ਨਹੀਂ ਦੱਸਿਆ, ਜੇ ਜ਼ਬਾਨ, ਇੱਕ ਗੱਲ ਹੋਰ ਹੈ, ਜ਼ਬਾਨ ਛੱਡਣ ਨਾਲ ਤੁਹਾਡਾ ਸਾਰਾ ਕਲਚਰ ਖਤਮ ਹੋ ਜਾਂਦਾ ਹੈ।
बिल्कुल पांच तुहाड़े बिल्कुल मुहावरे ठीक। ने, तुहाड़े इडियम्स ने, है कि नहीं? हाँ अगर है उठ ना सकी ते फिटे फिटे मुंह गोड़िया ना, है नी? एक मिसाल देनी आ हूँ। ए कोई जी बच्चे, जे तुसी अपने मुहावरे, मेरे अंदर सारी मेरी दादी दी जुबान है, जब तुसी मराठी ते हाँ हिंदी ते इंग्लिश च गल करोगे ते बच्चियां दा किस तरह पहुंचेगी तुहाड़ी कल्चर, तुहाड़ा चरखा हाँ खत्म हो बिल्कुल। जाएगा, तुहाड़ियां नवारां तुहाड़े तक ही रह जानगियां, उन्हें की पता कि नवार की पहचान होनी है, खत्म हो जाएगी तुहाड़ी, तुहाड़ी सब खत्म पहचान, हो तुहाड़ा जाएगा। कल्चर, तुहाड़ी जिंदगी खत्म हो जाएगी। हाँ जबान, तुसी जबान बंदे को खोलो तो सब कुछ चला जाएगा, जी जी मैं तो ये बिल्कुल सोच रही बिल्कुल। कहना जी तुसी बहुत अच्छी गल की थी। मैं देखा कि जेड़े लोग उस जनरेशन दे ने जेड़े उतों माइग्रेट करके गए ने, इधर उधर गए ने या उधर इधर आए ने, उन्हें च बड़े अमन की गल करते ने, मुहब्बत की गल करते ने, क्योंकि उन्होंने वो हूँ। पार्टीशन वेले जेड़े फसादात वेखे ने, मारदाड़ देखी है, वो दोनों मुल्कों के प्यार मुहब्बत, लोगों के नाल प्यार मुहब्बत की गल करते हैं, और उन्होंने गल करके लग रहा है जिवें तुहाडे नाल असीं गल कर रहे हैं, तो लगता है जिवें असीं इको ही हाँ, मतलब एक ही पिंड के रहने वाले हैं। बिल्कुल ते जी जिहड़ी तुसीं गल कर रहे हो कि अगर असीं अगली जनरेशन नूं गल्लां नहीं करांगे तो अगली जनरेशन ने शायद उस तरह का प्यार मुहब्बत वो गैप रह जाएगा। नहीं रह सकते इन्हें, कल हो रहा है। हुन देखो, हुन जी साढ़े जी बच्चे जेड़े अगू बंबई च पले ने, उन्होंने तो वो जगह से प्यारियां लगनगियां ना, अपने वो दोस्त याद ने। हाँ हुन मेरे भी हाँ देख लो, मेरे बच्चों के अद्धे दोस्त जेड़े ने, सलीम, इशवाक, सारे बंबई। एक गल होर जे, जी मैनू जी एक महसूस करती हाँ कि उस पासे तुसी सानू ज्यादा याद करते हो, मेरे उधर दे पटवार दे लोग जिहड़े तकदी पिया ना, सानू ज्यादा मिस करते हो जिन्ना असी तुहानू करते हैं। ओहदा एक कारण है, साढ़े असी लोग इत्थे आए हैं ते हर महल्ले, हर गली, हर शहर दे विच सिख, हिंदू, मुसलमान सारे इकट्ठे रहते पे ने, स्कूलां च बच्चे इकट्ठे पढ़ते पे ने, ठीक है ना? मेरे हाँ बेटे का विवाह होया है ते अंजुम अत्तर वाला मोहम्मदन जड़ी है, वो मेरी मुंह बोली बेटी, वो बंबई तो आई है, उन्हें घोड़े दी वाद पकड़ी है, तो उन्हें सेहरा बने मेरे अपने भरा नू, मेरी दैट्स बेटी गुड। नहीं है, इस करके अंजुम मेरी बेटी है नी, ते रुखसाना मेरी बेटी है। हुन असी ते मिक्स हो गए हैं ना, सानू सारे हाँ उधरों असी आए हैं, तो असी पूरी एक कल्चर लैके आ गए हैं, एक पूरा बिल्कुल रहनी सही। बहनी लैके वापस ले आए हैं, है ना? इधरों जेड़े गए ने साड़ी जगह ते, है ना? ते वो सगों कई ते वेल ऑफ गए ने जेड़े के रूल करने वाले, उथे उथे जेड़ी इस्लाम मुसलमानी जेड़ी बरादरी सी वो इतनी अमीर नहीं सी, माफ करना बुरा ना मनना, नहीं असी नहीं लोग इधर थोड़े बुरा मनाने कीड़ी व्यापारी सन, गल। जी हाँ, जी या नौकरियां जी सन या बिजनेस वाले सन, है ना? ड्राई फ्रूटा ने मेरे जीजे दी सब तो भारी दुकान सी, असी चढ़े सन, साडा उन्हां नाल प्यार से उठना बहना सी। जेड़े इधरों गए ने, एक तो उन्हां दी जबान उर्दू हो गई, उन्हां दी जबान उर्दू हो गई, साड़ी उथे दी हाँ पटवारी हो गई, ते दूजा उन्हां दी उठवारी। रहनी बहनी बड़ा बिल्कुल फर्क पै गया। इस करके उन्हां दा दर्द साढ़े नालों ज्यादा सी, ये महसूस करती हाँ जिले मैं तकदी हाँ ना, जिस तरह जी सानू याद करते ने, जिस तरह गल्लां करते ने, है ते मैं इस गल का महसूस होंदा वे कि साड़ी जनरेशन वाले अगलियां दी गल होर है, साड़ी जनरेशन तक। बिल्कुल है। अच्छा कान्हा सिंह जी, हाँ मैं थोड़े को सॉरी थोड़ी गलत नहीं कर दी थी मैं, तुम गल कर रहे सी, जी, थोड़ी गलत नहीं कर दी थी कोई, तुम गल कर रहे सी। हेलो गल करी सी, कान्हा हाँ सिंह जी बोलो। जी अच्छा कान्हा सिंह जी, मैं थोनू वापस थोड़े बचपन वाल एक क्वेश्चन पूछना चाहवांगा कि जेडे उते तुसी थोड़ा स्कूल दा की हाँ नाम से, जेडे स्कूल च तुसी पढ़ते सी, कोई स्कूल दी यादां उन्हां बच्चियां नाल कोई यादा है ने तुहाडियां, कोई ज़हन च है ने ऐसियां गल्लां? तुम दस चुके हैं भी, असं बड़े प्यार ना सारे रह रहे हैं, सिर्फ इतना याद है ये, उनको प्रॉब्लम हो गई है सुनने में। अच्छा, ऐसा है कि ज्यादा करके जरा साड़ा स्कूल दी सी ना मीडियम जी एजुकेशन दा, वो दे पंजाबी सी, ते गुरमुखी सारियां नू आंदी सी, मुसलमानियां की, जिंदवानियां की, सारा कुछ लेसन किताबां सारियां गुरमुखी विच सन, सिर्फ
एक पीरियड वास्ते हिंदवाणियां चलिया जांदियां सन, शास्त्री कहिंदे सन हिंदी दी क्लास विच। आवाज आ रही है? जी जी आ रही है। अच्छा, ते मुसलमानियां चलिया जांदियां सन उर्दू दी क्लास वास्ते। मतलब एक एक पीरियड हुंदा सी उहनां दा। मेन जरा सी सारा जिनी पढ़ाई सी ओ गुरमुखी विच हुंदी सी। भावे मैं मन्नी ये भी उदों क्योंकि अंग्रेजा ने पाया होया सी कि हिंदू वखरे ने, सिख वखरे ने, मुसलमान वखरे ने, नहीं तो यह भी कोई लोड़ नहीं सी ना, सारे एको जी सी। ते हाँ बिल्कुल सही। हाँ कोई गल सी ना सारी तां ये उन्होंने मंडियां सन, पर इस तो सवा साडे च कोई होर फर्क नहीं सी, कोई फर्क नहीं सी। सिर्फ इन्ना सीगा कि मान लो कि साडे घरां च कोई विआह आवे ते असी साडे घर तो आके खा जांदे सन ना मुसलमानां नूं, तो कोई ऐसी गल नहीं है भाई हिंदुआं ने घर नहीं खाना, सिखां ने घर नहीं खाना, ठीक है ना। ते और साडे मैंने अक्खां दे सामने देखा है कि मेरे वीर जी गार्डन कॉलेज तो पिंडी तो आंदे सन हर एतवार, ते नाल ही उन्हां दा दोस्त आंदा सी राजा, ते इको थाली च खाना खांदे पे होंदे सन, है नी, इको थाली विच खांदे पे होंदे सन, क्योंकि कॉलेज च इकट्ठे पढ़दे सन, होस्टल च इकट्ठे रहंदे सन, ठीक है ना। सही, पर सही। आम घरां विच मुसलमान मतलब खा सकदा, सिख हिंदू उधर जाके नहीं सी खांदा उन्हां दे घर। हुण मैं कई मेरे कहनी एक गल नूं चंगा भी होया, एक गल नूं चंगा भी होया, हुण इधर असीं सारे एक हो गए, इधर कोई नहीं सोचदा कि मुसलमानां दे घर नहीं खाना, हिंदुआं दे घर नहीं खाना। मेरे घर च जिहड़ी कम तनाज है ते मेरियां बेटियां रुखसाना में, अंजुम है, अतर वाला जे, अच्छा बंबई, असीं उत्थे दुबई जाने हां ते सलीम ते शवाक ते मंसूर सारे मेरे बच्चे है जी, मेरे बेटे दे नाल कॉलेज पढ़ांदे पे ने, प्रोफेसर ने, बड़ा चंगा हो गया। मैं कहनी हां कि कोनो हर चीज दा कोई चंगा पासा भी निकलदा ही है कोई। हाँ जी, जाहिर है कि जिन्नी मुसीबत इंसान ते आंदी है उस मुसीबत चो निकल के कुछ मतलब होंदे, कोई पॉजिटिव पॉइंट भी होंदे ने, इंसान बहुत सारी चीजां सिख लेंदा। एग्जैक्टली, कहंदे ना व्हाट हैपेंस फॉर द बेस्ट happens for the best है, बिल्कुल ऐवें ही है। अच्छा कान्हा सिंह जी, जिसे तुसी गुजर खान तू चले गए उत्थे इंडिया, ते तुसी मतलब माइग्रेशन करके गए एक नवी जगह ते गए, उत्थों दे पहले वसनीक जेड़े उत्थे है सन उन्होंने तुहानू आसानी नाल एक्सेप्ट कर लिया, या कोई काफी मुश्किलात दा सामना होया तुहानू जिथे तुसी अगे जाके वसे? नहीं पता की है तुहानू, कहने पापा जी इधर आके करन आपे पेट्रोल पंप ते नौकरी, ठीक है ना। जी जी, फिर वीर जी मेरे ब्रदर जेड़े सब ओ एयरफोर्स दे पायलट ऑफिसर बन गए, इंजीनियरिंग जिन्हां ने कीती ओ फिर पायलट ऑफिसर बन गए एयरफोर्स च। दूजे भरा ने चंगी चौक पहले फड़ियां आईयां फिर दुकानां बन गईयां, है ना। अच्छा, असीं ते उत्थों चार गुणा ज्यादा अमीर हो गए, पहली गल, ठीक है ना। हाँ। दूजा यह है कि जे मैं उत्थों निकली हां ते इधर मैनू उत्थे मैं पंजवीं पास करके आई हाँ, इधर चांदनी चौक जामा मस्जिद कोल दिल्ली का सब तो वड्डा स्कूल, जिदियां उस जमाने च 16 बसा सन, दो शिफ्टा सन। अच्छा, मैनू उत्थे पाता। मैं उत्थे पढ़न लग पी चांदनी चौक दे विच, जामा मस्जिद कोल गवर्नमेंट गर्ल्स हाई स्कूल है। ते उत्थे मुसलमानियां भी ओह जिहे नाल सहेलियां मिलदियां पईयां ने, सारा ओह एरिया ही मुसलमानियां दा वे, जामा मस्जिद एरिया है जी। ते मैं पाकिस्तान की छड़ के आई, इधर तो मेरे को ज्यादा दोस्तियां हो गई है ना। सही, इंग्लिश मीडियम, हिंदी मीडियम, ठीक है पंजाबी की जगह तो हिंदी आ गई, पर ओ भी सारियां सी। ते मेरी तो सारा याय मैनिया कि मैं खुशकिस्मत हाँ कि उत्थों मैं निकली हाँ, जे मैं गुजर खान तो पठवार तो, इतने भी मेरी सारी इस्लामिक चर्च पली हाँ, उन्होंने मैं रोजा भी रख लेनी सा कोई गुजराती है, कोई मराठी है, कोई साउथ इंडियन है, कोई इस्लामिक है, कोई खोजा वे, कोई बाहरी है, कोई
इस करके मैं तो सारे हिंदुस्तान दे विच रही हूँ ना, बंबई च ही मेरा पूरा हिंदुस्तान रहा है, इस करके भी हो सकता है कि हाँ मैं मैनू पूरी कल्चर वालों मैनू रब वालों बड़ी मेहर हुई है मेरे ते। मैं कोई सुंगड़िया तकिया नहीं कुछ भी, ना अपने मापिया के ख्याल में ना अपने गुजर खां इत्थे आए ते ओदे बारे कुछ दसो कि तुसी अपना घर वेख्या उत्थे, गुजर खां गए उत्थे, मतलब किस तरह लोगों ने तुहानू रिसीव कीता ते किस तरह दा एक्सपीरियंस रहा तुहाडा? नहीं ऐसा ना कि मैं तुहानू शायद दस चुकी हाँ कि मदिया गौर ने मैनू बुलाया सी ना, उत्थे थिएटर करन गई सा ना मैं लाहौर गुजर खान लेके जावांगे, उत्थे गईयां ते सारे वापस आ गए पंजां दिनां बाद, मेरा उन्होंने वधा दिता है जी वीजा, ते गुजर हमारे च मेरा मुशायरा करवाया, शरजीर अंदर सी ਇੱਥੇ ਲਾਹੌਰ, ਉਹਨੇ ਉੱਥੇ ਮੁਸ਼ਾਇਰਾ ਕਰਵਾਇਆ, ਫਿਰ ਮੈਂ ਕਿਹਾ ਮੈਨੂੰ ਉਹਨਾਂ ਨੇ ਗੁਜਰ ਖਾਨ ਭੇਜਿਆ ਹਾਂਜੀ, ਅਤੇ ਗੁਜਰ ਖਾਨ ਮੈਂ ਕਿਹਾ ਮੈਂ ਪੰਜਾਬ ਸਾਹਿਬ ਜ਼ਰੂਰ ਜਾਣਾ ਹੈ ਕਿਉਂਕਿ ਮੇਰਾ ਪੰਜਾਬ ਸਾਹਿਬ ਨਾਲ ਬੜੀਆਂ ਯਾਦਾਂ ਸਨ, ਮੈਂ ਗੁਰੂ ਨਾਨਕ ਦੇ ਹੱਥ ਦੇ ਨਾਲ ਆਪਣਾ ਹੱਥ ਲਾ ਕੇ ਤੱਕਦੀ ਰਹਿੰਦੀ ਸਾਂ ਕਿ ਮੇਰੀਆਂ ਲਕੀਰਾਂ ਗੁਰੂ ਨਾਨਕ ਵਰਗੀ ਕਦੋਂ ਹੋਣਗੀਆਂ, ਮੈਂ ਗੁਰੂ ਨਾਨਕ ਦੇ ਉੱਪਰ ਮੇਰਾ ਨਾਨਕ ਇੱਕ ਮੇਰੀ ਬੱਚਿਆਂ ਦੀ ਮੈਂ ਚਾਈਲਡ ਲਿਟਰੇਚਰ ਬੜਾ ਕੀਤਾ ਵੇ, ਬੱਚਿਆਂ ਦੀਆਂ ਮੇਰੀਆਂ 10 ਕਿਤਾਬਾਂ ਨੇ, ਉਹਨਾਂ 'ਚ ਕਿਤਾਬ ਹੈ ਮੇਰਾ ਨਾਨਕ ਹੈ ਜੀ, ਅਤੇ ਉਹ ਮੈਂ ਉੱਥੇ ਜਾਣਾ ਚਾਹੁੰਦੀ ਸਾਂ, ਫਿਰ ਪੰਜਾਬ ਸਾਹਿਬ ਮੈਂ ਗਈ, ਪੰਜਾਬ ਸਾਹਿਬ ਗਈ ਅਤੇ ਉੱਥੇ ਮੈਂ ਕਾਲਾ ਸੂਟ ਪਾ ਕੇ ਗਈ, ਪਤਾ ਨਾ ਲੱਗੇ ਕਿ ਮੈਂ ਇੰਡੀਆ ਤੋਂ ਆਈ ਹਾਂ। ਅੱਛਾ, ਮੈਂ ਉੱਥੇ ਮੈਂ ਗੇਟ 'ਤੇ ਝੂਠ ਬੋਲਿਆ, ਉਹ ਅੰਦਰ ਨਹੀਂ ਸੀ ਜਾਣ ਦਿੰਦੇ, ਕਹਿੰਦੇ ਸਨ ਕਿ ਇਹ ਨਹੀਂ ਆਪਾ ਜੀ ਇਹ ਤਾਂ ਜਦੋਂ ਉਹ ਲੋਕੀ ਆਉਂਦੇ ਨੇ ਤਾਂ ਹੀ ਖੁੱਲਦਾ ਵੇ ਪੰਜਾਬ ਸਾਹਿਬ ਅਸਨ ਅਬਦਾਲ। ਮੈਂ ਫਿਰ ਕਿਹਾ ਮੇਰੇ ਅੱਬਾ ਜਿਹੜੇ ਨਾ ਉਹ ਵੈਨਕੂਵਰ ਚ ਨੇ, ਉਹਨਾਂ ਮੈਨੂੰ ਭੇਜਿਆ, ਆਖਦੇ ਨੇ ਉੱਥੋਂ ਪਾਣੀ ਲੈ ਕੇ ਜਲ ਲੈ ਕੇ ਆਵੀ, ਝੂਠ ਬੋਲਿਆ ਇਹ, ਮੈਂ ਝੂਠ ਬੋਲਿਆ। ਉਹਨੇ ਕਿਹਾ ਅੱਛਾ ਤੁਹਾਡੇ ਵਾਸਤੇ ਗੇਟ ਖੋਲਣੇ ਆ, ਪਰ ਯਾਦ ਰੱਖਿਓ ਅੰਦਰ ਜਾ ਕੇ ਉਹ ਜਿੱਥੇ ਦੌਰਾਨ ਖਾਣ ਨਾ ਜਿੱਥੇ ਜਨਾਨੀਆਂ ਨਾਂਦੀਆਂ ਨੇ ਉੱਥੇ, ਹਾਂ ਉੱਥੇ ਖਾਲਾ ਜੀ ਤੁਸੀਂ ਪਿਸ਼ਾਬ ਨਾ ਕਰਨਾ, ਇਹ ਉਹਨਾਂ ਦੀ ਪਾਕ ਜਗ੍ਹਾ ਵੀ ਆਏ ਸਦਕੇ ਜਾਵਾਂ, ਇਹ ਤਾਂ ਪੋਲੀਟੀਕਲ ਲੋਕੀ ਨਫ਼ਰਤਾਂ ਪੈਦਾ ਕਰਦੇ ਨੇ। ਦੇਖੋ ਉਹ ਬੰਦਾ ਉਹ ਮੈਨੂੰ ਕਹਿ ਰਿਹਾ ਕਿ ਤੁਸੀਂ ਉੱਥੇ ਪਿਸ਼ਾਬ ਨਾ ਕਰਨਾ, ਇਹ ਠੀਕ ਜੀ ਠੀਕ ਠੀਕ। ਅੱਛਾ ਹਾਂਜੀ ਕਨ ਸਿੰਘ ਜੀ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਪੋਲੀਟੀਕਲ ਲੋਕ ਨੇ ਉਹ ਨਫ਼ਰਤਾਂ ਪੈਦਾ ਕਰਦੇ ਨੇ, ਇਹਦੇ 'ਚ ਬਿਲਕੁਲ ਗੱਲ ਸੱਚੀ ਹੈ ਕਿ ਮੈਨੂੰ ਜਿਤਨੇ ਹੀ ਮਤਲਬ ਇੰਡੀਅਨ ਦੋਸਤ ਮਿਲੇ ਨੇ ਜਾਂ ਉਹਨਾਂ ਨਾਲ ਗੱਲ ਹੁੰਦੀ ਹੈ ਜਾਂ ਇੰਟਰੈਕਸ਼ਨ ਹੁੰਦੀ ਹੈ, ਉਹ ਹਮੇਸ਼ਾ ਮਤਲਬ ਅੱਛੀ ਗੱਲ ਕਰਦੇ ਨੇ, ਅਮਨ ਦੀ ਗੱਲ ਕਰਦੇ ਨੇ, ਪਿਆਰ ਮੁਹੱਬਤ ਦੀ ਗੱਲ ਕਰਦੇ ਨੇ। ਇਵੇਂ ਹੀ ਪਾਕਿਸਤਾਨ ਦੇ ਲੋਕਾਂ ਨੂੰ ਤੁਸੀਂ ਮਿਲੇ, ਉਹ ਵੀ ਪਿਆਰ ਅਮਨ ਦੀ ਗੱਲ ਕਰਦੇ ਨੇ, ਖਾਸ ਤੌਰ 'ਤੇ ਜਿਹੜੇ ਲਿਟਰੇਰੀ ਲੋਕ ਨੇ, ਲਿਟਰੇਚਰ 'ਚ ਕਹਾਣੀਆਂ ਲਿਖ ਰਹੇ ਨੇ, ਸ਼ਾਇਰੀ ਕਰ ਰਹੇ ਨੇ, ਉਹ ਬੜੀ ਅਮਨ ਦੀ ਮੁਹੱਬਤ ਦੀ ਪਿਆਰ ਦੀ ਗੱਲ ਕਰਦੇ ਨੇ। ਤੇ ਤੁਸੀਂ ਵੀ ਪਾਰਟੀਸ਼ਨ ਨੂੰ ਖੁਦ ਦੇਖਿਆ ਵੀ, ਤੁਹਾਨੂੰ ਘਰ ਬਾਰ ਵੀ ਛੱਡਣਾ ਪਿਆ, ਕਤਲੋ ਗਾਰਤ ਵੀ ਤੁਹਾਡੀ ਯਾਦਾਂ 'ਚ ਵੀ, ਦਾਦੀ ਦੀ ਯਾਦਾਂ 'ਚ ਵੀ, ਮਤਲਬ ਉਹ ਪਾਰਟੀਸ਼ਨ ਜਿਹੜੀ ਹੈ ਉਹ ਮਹਿਫੂਜ਼ ਹੋਈ, ਤੇ ਉਹਦਾ ਕਿੰਨਾ ਕੁ ਅਸਰ ਤੁਹਾਡੀ ਲਿਟਰੇਰੀ ਵਰਕ ਤੇ ਹੋਇਆ, ਸ਼ਾਇਰੀ ਤੇ ਜਾਂ ਤੁਹਾਡੀ ਕਹਾਣੀਆਂ ਤੇ, ਪਾਰਟੀਸ਼ਨ ਦਾ ਅਸਰ ਕਿੰਨਾ ਕੁ ਹੋਇਆ? ਦੇਖੋ ਤਾਂ ਮੈਂ ਨਾ ਇੱਕ ਤਾਂ ਮੈਂ ਖੁਸ਼ਕਿਸਮਤ ਸਾਂ ਕਿ ਮੈਂ ਪਾਰਟੀਸ਼ਨ ਦੀ ਕਟਵਾੜ ਨਹੀਂ ਤੱਕੀ, ਠੀਕ ਹੈ ਨਾ। ਫਿਰ ਜੇ ਮੈਂ ਫਰੀਦਕੋਟ ਆਈ ਹਾਂ, ਉੱਥੋਂ ਵੀ ਮੁਸਲਮਾਨਾਂ ਨੂੰ ਰਾਜੇ ਨੇ ਪੂਰਾ ਸੇਫ ਮਿਲਟਰੀ ਦੇ ਨਾਲ ਉਹਨਾਂ ਨੂੰ ਭੇਜ ਦਿੱਤਾ, ਵਿਦਿਆ ਕੀਤਾ ਵੀ, ਫਰੀਦਕੋਟ ਦੇ ਰਾਜੇ ਨੇ ਵੀ ਇੱਕ ਵੀ ਮੁਸਲਮਾਨ ਉੱਪਰ ਕਿਸੇ ਨੂੰ ਹਮਲਾ ਨਹੀਂ ਕਰਨ ਦਿੱਤਾ। ਮੇਰੀ ਕਿਸਮਤ ਤੱਕੋ, ਉੱਧਰੋਂ ਗੁਜ਼ਰ ਖਾਨ ਦੇ ਵਿੱਚ ਇੱਧਰੋਂ ਮੁਸਲਮਾਨ ਉਸ ਤਰ੍ਹਾਂ ਹੀ ਸਾਰੇ ਗਏ ਨੇ ਕਾਫਲਾ, ਹੈ ਨਾ। ਤੇ ਕਿਉਂਕਿ ਮੈਂ ਦਰਦ ਤੇ ਤੱਕਿਆ ਵੀ, ਜਿਹੜੇ ਜਾ ਰਹੇ ਨੇ ਰੋ ਰਹੇ ਨੇ, ਹੈ ਨਾ। ਇਸ ਕਰਕੇ ਜਦੋਂ ਫਿਰ ਮੇਰੀਆਂ ਕਹਾਣੀਆਂ ਦੇ ਵਿੱਚ ਦੁੱਖਾਂ ਦੀਆਂ ਗੱਲਾਂ ਨਹੀਂ ਹੈ, ਦੁੱਖਾਂ ਦੀਆਂ ਗੱਲਾਂ ਨਹੀਂ ਹੈ, ਮੇਰੀਆਂ ਯਾਦਾਂ ਵਿੱਚ ਗੁਜ਼ਰ ਖਾਨ ਦੀਆਂ ਚੰਗੀਆਂ ਯਾਦਾਂ ਨੇ, ਪਿਆਰ ਮੁਹੱਬਤ ਦੀਆਂ ਯਾਦਾਂ ਨੇ, ਇੱਕ ਗੱਲ। ਦੂਸਰੀ ਗੱਲ, ਮੈਂ ਹੈਰਾਨ ਹਾਂ ਕਿ ਮੇਰੀ ਤੇ ਬਲਕਿ 90% ਤੇ ਮੇਰੀਆਂ ਸਾਰੀਆਂ ਗੱਲਾਂ ਹੀ ਉਸ ਪਾਸੇ ਨਹੀਂ ਆ ਨਾ,
ਤੁਹਾਡੇ ਪਾਸੇ ਦੀਆਂ ਨੇ, ਹੁਣ ਤੁਹਾਡਾ ਵੇ ਅੱਗੇ ਜੀ ਮੇਰਾ ਸੀ, ਹੈ ਤੇ ਉਧਰ ਵੀ ਜਾਂਦੇ ਤੁਹਾਡਾ ਵੀ ਹੈ ਸਾਰੀਆਂ ਜੀ। ਗੱਲਾਂ ਸਾਰੀਆਂ ਗੱਲਾਂ ਹੀ, ਤਾਂ ਹੀ ਤੇ ਹੁਣ ਮੈਨੂੰ ਸੁਨੇਹੇ ਆਉਂਦੇ ਪਏ ਨੇ। ਚਿਤ ਚੇਤਾ ਜਿਹੜੀ ਮੇਰੀ ਕਿਤਾਬ ਹੈ ਉਹ ਇਤਨੀ ਚੱਲੀ ਜੀ ਸੀ, ਇੱਧਰ ਮੈਂ ਯਾਦਾਂ ਲਿਖ ਪੇਪਰਾਂ 'ਚ ਛਪਦੀਆਂ ਸਨ ਪੰਜਾਬੀ ਟ੍ਰਿਬਿਊਨ ਦੇ ਵਿੱਚ, ਫਿਰ ਉਹ ਪੰਜਾਬ ਟਾਈਮਸ USA.com 7 ਸਾਲ ਉੱਥੋਂ ਸੀਰੀਅਲਾਈਜ਼ ਹੁੰਦੀ ਰਹੀ ਹੈ ਮੇਰੀ ਕਿਤਾਬ, ਹੈ ਜੀ। ਹੁਣ ਉਹ ਅੱਛਾ ਪਾਕਿਸਤਾਨ 'ਚ ਵੀ ਇੱਕ ਸਦੀਕ ਸੂਰਜ ਹੈਗੇ ਨੇ ਇੱਥੇ ਦੀਨੇ ਦੇ, ਉਹਨਾਂ ਨੇ ਬੜੀਆਂ ਮੇਰੀਆਂ ਯਾਦਾਂ ਸ਼ਾਹਮੁਖੀ ਵਿੱਚ ਕੀਤੀਆਂ ਨੇ, ਮੇਰੀਆਂ ਨਜ਼ਮਾਂ ਵੀ ਕੀਤੀਆਂ ਨੇ। ਤੇ ਹੁਣ ਮੈਨੂੰ ਆਉਂਦਾ ਪਏ ਸੁਨੇਹੇ ਆਉਂਦੇ ਪਏ ਨੇ, ਸੁਹੇਲ ਖਾਨ ਨੇ ਕਹਿਤਾ ਵੀ ਸਾਰਾ ਖਰਚਾ ਮੈਂ ਕਰਸਾਂ, ਤੁਸੀਂ ਕਿਤਾਬ ਉਹਨਾਂ ਦੀ ਸ਼ਾਹ ਲਿਪੀ 'ਚ ਕਰੋ ਮੇਰੀ ਕਿਤਾਬ ਸ਼ਾਹਮੁਖੀ ਛਾਇਆ ਕਰੋ ਚਿਤ ਚੇਤਾ। ਜੀ ਜੀ ਹਾਂ, ਤੇ ਉਹ ਮਕਸੂਦ ਸਾਕਿਬ ਕੋਲ ਕਿਤਾਬ ਪਈ ਹੋਈ ਹੈ, ਕਿਤਾਬ ਘਰ ਸੁਚੇਤ ਕਿਤਾਬ ਘਰ ਹੋਰ ਵਿੱਚ, ਉਹਨਾਂ ਨੂੰ ਮੈਂ ਸੁਨੇਹਾ ਭੇਜ ਦਿੱਤਾ ਵੇ ਪੈਸੇ ਦੀ ਕੋਈ ਪ੍ਰੋਬਲਮ ਨਹੀਂ, ਸੁਹੇਲ ਖਾਨ ਕਰੇਗਾ, ਤੂੰ ਕਿਤਾਬ ਜਿਹੜਾ ਹੈ ਉਹਨੂੰ ਸ਼ਾਹਮੁਖੀ ਵਿੱਚ ਕਰ ਦੇ, ਹੈਂ। ਤੇ ਅੱਗੋਂ ਦੇਖੋ ਇੱਧਰੋਂ ਹੋਰ ਵੀ ਕਈ ਕਹਿ, ਅੱਜ ਵੀ ਇੱਕ ਫੋਨ ਆਇਆ ਜ਼ੁਬੈਰ ਅਹਿਮਦ ਦਾ ਮੈਸੇਜ ਆਇਆ ਜੀ ਜੀ ਵਟਸਐਪ ਤੇ, ਉਹ ਬਹੁਤ ਪਹਿਲਾਂ ਮੇਰੀ ਕਿਤਾਬ ਉਸਦੇ ਕੋਲ ਹੈ ਸੀ, ਉਹਨੇ ਵੀ ਕਿਹਾ ਕਿ ਮੈਂ ਉਹਨੂੰ ਸ਼ਾਹਮੁਖੀ 'ਚ ਕਰਨਾ ਚਾਹੁੰਦਾ ਵਾਂ। ਮੈਂ ਕਿਹਾ ਜਿਹੜਾ ਵੀ ਕਰੇ ਹੁਣ ਮੇਰੇ ਕੋਲ ਜਿਹੜੇ 2.5 ਸਾਲ ਪਤਾ ਨਹੀਂ ਹੈ ਨੇ ਕਿ ਨਹੀਂ ਹੈ ਨੇ, ਜੇ ਹੈ ਨੇ ਮੇਰੇ ਜੀਣੇ ਜੀ ਹੋ ਜਾਣ ਤੇ ਮੈਂ ਸਮਝੋ ਕਿ ਮੇਰੀ ਜ਼ਿੰਦਗੀ ਮੁਕੰਮਲ ਹੋ ਗਈ ਹੈ, ਬਿਲਕੁਲ ਜੀ, ਕੀਤੀਆਂ ਨੇ ਉਹਨਾਂ ਤੱਕ ਪਹੁੰਚ ਜਾਵਾਂ, ਬਸ ਇਹ ਮੇਰਾ ਹਾਂ ਜੀ। ਉਹ ਜ਼ੁਬੈਰ ਅਹਿਮਦ ਸਾਹਿਬ ਹੈ ਜੀ ਜੀ ਜ਼ੁਬੈਰ ਅਹਿਮਦ ਸਾਹਿਬ ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ, ਪੰਜਾਬੀ ਦੇ ਬਹੁਤ ਅੱਛੇ ਰਾਈਟਰ ਨੇ। ਤੇ ਮੈਂ ਜਦੋਂ ਮੈਂ MA ਅੰਗਰੇਜ਼ੀ ਕਰਦਾ ਰਿਹਾ ਲਾਹੌਰ ਇਸਲਾਮੀਆ ਕਾਲਜ ਰੇਲਵੇ ਰੋਡ ਲਾਹੌਰ, ਉਹ ਸਾਡੇ ਉਸਤਾਦ ਸਨ ਉੱਥੇ, ਹੁਣ ਮੇਰਾ ਵੀ ਰਾਬਤਾ ਉਹਨਾਂ ਨਾਲ ਹੈ, ਲਾਹੌਰ ਰਹਿੰਦੇ ਨੇ, ਤੇ ਮੈਂ ਵੀ ਉਹਨਾਂ ਕੋਲ ਪੁੱਛਾਂਗਾ ਕਿ ਕਿੰਨਾ ਕੁ ਕਰ ਲਿਆ ਕੰਮ। ਉਹ ਕੁਝ ਗੱਲ ਕਰਨਾ ਚਾਹੁੰਦੇ ਸਨ, ਮੈਂ ਕਿਹਾ ਅੱਜ ਮੇਰਾ ਇੰਟਰਵਿਊ ਹੈ ਕਿਧਰੇ, ਤੁਸੀਂ ਕੱਲ ਗੱਲ ਕਰਨਾ। ਅੱਛਾ ਅੱਛਾ ਠੀਕ ਜੀ ਜੀ ਠੀਕ। ਅੱਛਾ ਉਹ ਮੇਰੇ ਘਰ ਹੋ ਕੇ ਵੀ ਗਏ ਨੇ, ਉਹ 2004 ਅੱਛਾ ਅੱਛਾ 5 ਜਨਵਰੀ 2004 ਉਹ ਪ੍ਰੇਮ ਪ੍ਰਕਾਸ਼ ਦੇ ਨਾਲ ਮੇਰੇ ਘਰ ਆਏ ਸਨ। ਅੱਛਾ ਕੁਦਰਤੀ ਮੈਨੂੰ ਡਾਇਰੀ ਵਿੱਚੋਂ ਲੱਭ ਗਈ ਡੇਟ ਵੀ, ਉਹ ਮਿਲੇ ਹੋਏ ਨੇ ਮੈਨੂੰ, ਕਿਤਾਬ ਜਿਹੜੀ ਹੈ ਮੈਂ ਸਾਕਿਬ ਨੂੰ ਕਹਿਤਾ ਵੇ ਛਾਪੇਗਾ ਸਾਕਿਬ, ਹੈ ਜੀ, ਬਾਕੀ ਜਿਹੜਾ ਵੀ ਕਰੇ ਉਹਨੂੰ ਸ਼ਾਹ ਲਿਪੀ ਦੇ ਵਿੱਚ। ਤੇ ਇਸ ਤਰ੍ਹਾਂ ਹੁਣ ਦੇਖਦੇ ਅੱਗੋਂ ਦੇ, ਮੈਂ ਕਹਿਣੀ ਪਈ ਹਾਂ ਕਿ ਸਾਨੂੰ ਵੀ ਇੰਤਜ਼ਾਰ ਰਹੇਗਾ। ਅੱਛਾ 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 ਸਾਨੂੰ ਵੀ ਬਸ ਇੱਕ ਦੋ ਆਖਰੀ ਗੱਲਾਂ ਰਹਿ ਗਈਆਂ ਕਾਨਾ ਜੀ, ਸਾਨੂੰ ਵੀ ਇੰਤਜ਼ਾਰ ਰਹੇਗਾ ਤੁਹਾਡੀ ਕਿਤਾਬ ਚਿੱਟ ਚੇਤਾ ਜਲਦੀ ਸ਼ਾਹਮੁਖੀ ਚਾਹੇ ਤਾਂ ਅਸੀਂ ਵੀ ਪੜ੍ਹੀਏ। ਤੇ ਇੱਕ ਗੱਲ ਇਹ ਪੁੱਛਣੀ ਸੀ ਕਿ ਜਿਹੜੇ ਹਿਜਰਤ ਕਰਨ ਵਾਲੇ ਰਾਈਟਰਸ ਨੇ, ਜਿਵੇਂ ਇੱਥੋਂ ਲੈਂਦੇ ਪੰਜਾਬ ਤੋਂ ਉੱਠ ਕੇ ਗਏ ਨੇ, ਜਿਸ ਤਰ੍ਹਾਂ ਗੁਲਜ਼ਾਰ ਜੀ ਨੇ, ਅਮਰਤਾ ਪ੍ਰੀਤਮ ਜੀ, ਖੁਸ਼ਵੰਤ ਸਿੰਘ ਜੀ, ਉਹ ਤਾਂ ਬੜੀ ਮਤਲਬ ਅਮਨ ਦੀ ਪਿਆਰ ਮੁਹੱਬਤ ਦੀ ਗੱਲ ਕਰਦੇ ਨੇ, ਕਿਆ ਹਿੰਦੁਸਤਾਨੀ ਜਿਹੜੇ ਰਾਈਟਰਸ ਦੂਸਰੇ ਨੇ ਜਿਹਨਾਂ ਨੇ ਜਿਹੜੇ ਮਾਈਗ੍ਰੇਸ਼ਨ ਨਹੀਂ ਕੀਤੀ, ਉਹ ਵੀ ਮਤਲਬ ਇਸ ਤਰ੍ਹਾਂ ਦੀ ਉਹਨਾਂ ਦੀ ਕਹਾਣੀਆਂ 'ਚ, ਉਹਨਾਂ ਦੀ ਸ਼ਾਇਰੀ 'ਚ ਵੀ ਇਸ ਤਰ੍ਹਾਂ ਪਿਆਰ ਮੁਹੱਬਤ ਦੀ ਗੱਲ ਹੋ ਰਹੀ ਹੈ ਅੱਜ ਕੱਲ੍ਹ ਉੱਥੇ ਕਿ ਨਹੀਂ ਹੋ ਰਹੀ? ਮੈਂ ਦੱਸਣੀ ਆ ਜਿਹੜੇ ਇਸ ਪਾਸੇ ਦੇ ਨਾ, ਵੈਸੇ ਤਾਂ ਉਹ ਸ਼ਾਇਰ ਜਾਂ ਕੀ ਕਹਿੰਦੇ ਉਹ ਰਾਈਟਰ ਹੈ ਹੀ ਨਹੀਂ ਜੇ ਉਹ ਮਤਸਰ ਦੀਆਂ ਗੱਲਾਂ ਕਰਦਾ ਤਾਂ, ਜੇ ਉਹ ਵਣ ਦੀਆਂ ਗੱਲਾਂ ਕਰਦਾ, ਜੇ ਉਹ ਵਿਤਕਰਿਆਂ ਦੀ ਗੱਲਾਂ ਕਰਦਾ ਫਿਰ ਉਹ ਰਾਈਟਰ ਨਹੀਂ ਹੈ, ਠੀਕ ਹੈ ਨਾ। ਇੱਧਰ ਦੇ ਜਿਹੜੇ ਜਿਹਨਾਂ ਕੋਲੋਂ ਮੁਸਲਮਾਨ ਗਏ ਨੇ, ਹੁਣ ਜਿਵੇਂ ਇੱਧਰ ਦੇ ਵੀ ਹੈ ਨੇ ਜਿਹਨਾਂ ਦੇ ਕੋਲੋਂ ਗੁਆਂਢੀ ਗਏ ਨੇ ਮੁਸਲਮਾਨ, ਇੱਥੇ ਕੱਟ ਵੱਢ ਹੋਈ ਹੈ, ਉਹਨਾਂ ਨੇ ਵੀ ਦਰਦਾਂ ਦੀਆਂ ਗੱਲਾਂ ਲਿਖੀਆਂ ਨਾ ਬੜੀਆਂ, ਬਿਲਕੁਲ ਲਿਖੀਆਂ ਨਾ, ਹੈ ਨਾ। ਤੇ ਸਾਰਾ ਸਾਰਾ ਲਿਟਰੇਚਰ ਭਰਿਆ ਪਿਆ ਉਹਨਾਂ ਦੀਆਂ ਕਹਾਣੀਆਂ ਦਾ ਵੀ ਭਰਿਆ ਪਿਆ ਕਿ ਕਿਸ ਤਰ੍ਹਾਂ ਬਚਾਇਆ ਵੇ ਤੇ ਕਿਸ ਤਰ੍ਹਾਂ ਮਾਰਿਆ ਵੇ, ਤੇ ਇਹੋ ਜਿਹੀਆਂ ਵੀ ਖ਼ਬਰਾਂ ਨੇ ਦੱਸਿਆ ਕਿ ਮੁਸਲਮਾਨ ਬੱਚੇ ਨੂੰ ਬਚਾਇਆ ਵੇ ਸਿੱਖ ਬਣਾ ਕੇ ਆਪਣੇ ਘਰ ਰੱਖਿਆ ਵੇ, ਹੈ ਨਾ, ਸਿੱਖ ਨਹੀਂ ਬਣਾਇਆ ਉਸਨੂੰ, ਮੁਸਲਮਾਨ ਹੀ ਰਹਿਣ ਦਿੱਤਾ ਵੇ। ਤੇ ਫਿਰ ਜਿਹੜੇ ਉਹ ਬਜ਼ੁਰਗ ਹੋ ਗਿਆ ਵੇ ਉਹ ਆਪੇ ਕਹਿੰਦਾ ਵੇ ਕਿ ਮੈਂ ਵੀ ਤੁਸਾਂ ਨਾਲ ਇਸ ਨਾਲ ਰਲਣਾ ਵੇ, ਸਾਰੀਆਂ ਗੱਲਾਂ ਨੇ ਸਾਰੇ ਪਾਸੇ ਨੇ। ਇਨਸਾਨ ਬੇਸਿਕਲੀ ਨਾ ਇੱਧਰ ਮਾੜਾ ਨਾ ਉੱਧਰ ਮਾੜਾ, ਜੇ ਉਹ ਮਾੜਾ ਤਾਂ ਰਾਈਟਰ ਨਹੀਂ ਹੋ ਸਕਦਾ, ਉਹ ਰਾਈਟਰ ਨਹੀਂ ਹੋ ਸਕਦਾ। ਅੱਛਾ ਕਾਨਾ ਸਿੰਘ ਜੀ ਬਸ ਆਖਰੀ ਗੱਲ,
एक छोटी जी तुहाडे नाल करनी, क्योंकि तुस तुहाडे हाथ भी थक गए होने ने। तुसी इस तरह मतलब उन्होंने हैंड्स फ्री पकड़ के बैठे हो और इन्ना टाइम दिता, तुसी तुहाडी बड़ी मेहरबानी। असी आखिरी गल ये करनी है कान्हा सिंह जी, कि दोवें मुल्कां दे जिहड़े लोग ने वह किस तरह मजीद एक दूसरे के नेड़े आ सकते हैं, कि वह मतलब नफरतां दिल्ली चो किस तरह निकल सकदियां ने, अगर अगर है ने किसी दे च, ते की कीता जा सकता है दोनों हुकूमतों नूं के लोग जिहड़े ने वह एक दूसरे के नेड़े आ जाण। हाँ, देखो जी, मैं तो यही सोच कि जितना लोग आपस में मेल मिलाप हो गए, रस्ते खुल जावन, है ना। तो जिस तरह हम अजकल उन्होंने बाबे नानक का उत्थे खोल दिता है ननकाणा साहब, है ना, आना जाना जी वो तो जी धार्मिक हो गया है ना। मैं कहनी कल्चरल हाँ खिडारी खेलने वाले क्रिकेट हॉकी है उन्होंने मैच इधरों लेखकां दा मिलावट। एक पिछे कुछ साल पहला फकर जमान दे नाल बड़े आए सन, बड़े आए सन इत्थे, साडे नजमी साहब आए सन, है ना। ए जे मैं ये भी कहनी हाँ कि जे सारे लोग कट्ठे हो जाण ना, ते पोलिटिकल कुछ नहीं कर सकते, पॉलिटिशियन कुछ नहीं कर हाँ सकते। ए असी ते तुसी, साडा लिटरेचर, साड़ा आर्ट, साड़े गीत, साड़ियाँ कहानियाँ जे अगली जनरेशन तक बदन। और वैसे जड़ी अगली जनरेशन जड़े बाहर जाते पे बच्चे बाहर, वो कोई नफरत नहीं करते। जे कोई पाकिस्तानी बच्चा वे जी ते कोई हिंदुस्तानी बच्चा उथे अमेरिका या इंग्लैंड पढ़ता पे, तो वो कट्ठे ही ने, है ना। और हाँ बाइया वांगू रहिंदे जड़े ने अजकल बिल्कुल। के नव, हाँ उपर है, नवी जनरेशन के उपर है। पर प्रॉब्लम ये है कि इस नवी जनरेशन भी ये लोग जहरी बनाई जाते पे ने, हाँ उन्होंने ही भर ज्यादा नफरत भरी जाते पे ने, भरी जाते पे ने। पर जी सच हमेशा जी जीतेगा ही जीतेगा, और ये नफरत हारेगी हारेगी। जे हिंदुस्तान जी बिल्कुल पाकिस्तान की वंड वेले एडी नफरत की ने, तो हूँ वो नफरत कितने गई है। उसले ए ओ जे भी समझ के गुआंढी मारन ते तुर गए सन, हुण कित्थे गई है। हुण ओ ही पछ कई पछताते ने असा गलत काम कीता है, इधर भी ते उधर भी। बिल्कुल बस सही है। बिल्कुल बाकी मैं कोई पॉलिटिशियन जी तो है रही, मैं ते पॉलिटिशियन नहीं, एक आम इंसान हाँ। जी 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 बस अपने तरीके गल करनी कान्हा सिंह जी तुसी अज इन्ना टाइम दिता और इनिया मिठिया और अच्छिया गल्लां कीतियां। अल्लाह तुहानू इवें खुश रखे, तुहाडा कलम चलदा रहे, तुसी इवें प्यार मुहब्बत दियां मिठिया मिठिया गल्लां लिखदे भी रहो और करदे भी रहो, और हमेशा खुश रहो, और इवें मुहब्बत और अमन दा जिहड़ा दरस है, जिहड़ा मैसेज है, वह इवें फैलांदे रहो। तुहाडा बहुत शुक्रिया है, बहुत खुश रहो तुसी। ये तो थोड़ी मेहरबानी है बड़ी, तुसा मेरी रूह दा राज कर छड़े है वे, अपने वतना तक मेरी गल पहुंचाई है, और मन की चाहिए है। जी जी बहुत बहुत जी जी शुक्रिया, बड़ी सारे जी हंसते बड़ी हंसते मेहरबानी रहो, खुश रहो, जी सुख जी रहो। आमीन। अल्लाह गॉड हाफिज, ब्लेस यू। अल्लाह हाफिज, ओके जी, अल्लाह। ओके जी, गॉड ब्लेस।